आसा महला पांजवा अपुच बात ते पही सीधरी जो कृपा गोविंद पही जदो वाहिगुरु की कृपालता हुई उदो सारे लाभ प्राप्त होए अपुच बात ते पही सीधरी जिस प्रकार साध संगत जी का राजा सी एक ओदा वजीर सी एक खजानची सी उन्हां दे घर विच औलाद पैदा हुई राजे दे घर विच लड़का जिहड़ा सी वो अंधा जमिया साध संगत जी ते जिहड़ी लड़की सी वो तीन अस्थमां वाली पैदा हुई अते वजीर दे घर विच कुब्बा पुत्र पैदा होया ज्योतिषियां नूं जदों पुछिया ज्योतिषी कहण लगे थोड़े जे वड्डे हो जाण जदों इन्हां नूं देश में काला दे दिओ नहीं तां राज नष्ट हो जू ज्योतिषियां दे लोक बाहरे आखे लगदे सन इन्हां नूं साध संगत जी देश में काला मेरे वजीर दे कुब्बे पुत्र नूं ते नारे तिना असना वाली राजे की लड़की नारे अन्ने देश ने काला देता बार जो भुखे मरन लगे ओनू सलाह की आप किस तरह गुजारा करिए देर लगे हुए वेखे वो लड़की कह लगी देर उचे लगे मैं चढ़ नहीं सकती उपर सूरमा कहता मैनू दिसदे नहीं हन कुब्बा कह लगा दिसदे तो मैनू है सूरमा कहन लगा चंगा तू मेरे कनेड़े ते चढ़ जा ते बेर तोड़ तोड़ के ना आप, आप खाई जा ते नाले मेनू दे जा ते नाले ए साडी भैन नू भी दे जा इस तरह करन लगे वो बेर तोड़ तोड़ के कुछ सूरमे नू थोड़े सिटे ते कुड़ी नू भी थोड़े सिटे आप कुब्बा बारे खाई जावे इस तरह फल खा के वह रज गया इन्हां नू थोड़े मिले उस वे कुड़ी ने कहा कि आपू भाई इन बेर थोड़े सीटे है आप इन बाले खा रहे हैं उस वे सूरमे ने गुस्से च आके कुबे उत्तों चला के मारिया अपनी गर्दन तो जो थले सीटिया कुबे का कुब निकल गया महाराज साहब सिटे पातशाह जी की कृपा हुई राजी हो गया उसने की किया उस वे साहब संगत जी कुबे ने उठ के ओ लड़की दे छाती विच लत मारी के इनू अन्ने नू दस्या ते तां इस नू मैनू सिटिया उस तों ओ छाती च लत मारन तों उहदा जिहड़ा तीजा अस्तम सी ओह विचे गुप्त हो गया दो अस्तमां दे सहत साबत हो गई ओ अते फिर गुस्से दे नाल ए सूरमे ने कहा कि ए मेरे ताईं इहने खराब कीता फिर कुब्बे नू पकड़न लगा कुब्बे नू लै के ठीकर मारिया ठीकर मार दो मथे की गली हो गई मथे की गली हो तो अखा खुल आई दिसन लग गया इस प्रकार महाराज की कृपा नाल साबित हो गए राज दे विच आ गए क्यों महाराज साहब फरमाते हैं जो कृपा गोविंद पई अपुष्ट बात ते पई सीधरी देख लो पुठी गल सी तिना अस्त्र वाली लड़की सी ते सूरमा सी राजे का पुत्र अन्ना सी ते कुब्बा सी वजीर का पुत्र ए पुठी गल तो महाराज सीधी कर दिती वेख लो दूत दुष्ट सजनई इसे प्रकार अपुष्ट बात ते तीन अस्त्रां दी न्याई तिना गुणा दे अस्त्र सी ए माया रूपी इस लड़की दे इन्हां दे अंदर बराग ते विवेक रूपी दो अस्त्र रख के तिने गुण मेख दिते इस प्रकार के पुठी तो सीधी बराग ते विवेक गुण प्रगट हो गए ए सीधी गल हो गई एमए की न्याई ए ज्ञानी ए जीव सी इस दे मस्तक दे अंदर जेड़ी त्रिकुटी सी ज्ञाता ज्ञान गे त्याता त्याहा ते हिंदी ए जिस वक्त है विचार रूपी ठीकरी मार के एदे मस्तक विचों लोभ रूपी खून कढ दिता इस दी उस वेले निगाह होया आई परोख ते अपरोख ज्ञान रूपी नेत्र खुल गए इसे प्रकार जेड़ा नाम तो बिना कुब्बा सी ए होया इस दे ताई जिस वक्त डिगण रूप देह मान तो डिगण रूप लत मार दिती उस वेले सीधा हो गया इस प्रकार तिना दे ताई सच्चे पातशाह बख्शी कर दिती दूत दुष्ट अपुष्ट बात अपुष्ट बात ते पही सी दरी पुठी गल सी इस तो सिद्धि होगी तिना गुणा दे आसन मेट करके
ਵਿਰਾਗ ਤੇ ਵਿਵੇਕ ਇਹ ਦੋਵੇਂ ਸੁੰਦਰ ਗੁਣ ਰਹਿਣ ਦਿੱਤੇ ਅਤੇ ਇਸੇ ਪ੍ਰਕਾਰ ਪਰੋਹ ਤੇ ਪਰੋਹ ਗਿਆਨ ਰੂਪੀ ਨੇਤਰ ਕਰ ਦਿੱਤੇ ਤੇ ਦੇਹ ਮਾਂ ਰੂਪੀ ਕੁੱਬਾ ਪੁਣਾ ਕੱਢ ਕਰਕੇ ਨਿਸ਼ਕਪਟ ਹੋ ਕੇ ਪਰਮੇਸ਼ਰ ਦੇ ਸਨਮੁਖ ਹੋ ਗਿਆ। ਸਿੱਧੀ ਗੱਲ ਹੋ ਗਈ। ਦੂਤ ਦੁਸ਼ਟ ਸੱਟ ਲਈ। ਦੂਤ ਜਿਹੜੇ ਕਾਮ ਕਰੋ ਲੋਭ ਮੋਹ ਹੰਕਾਰ ਸੀ, ਦੁਸ਼ਟ ਜਿਹੜੇ ਇੰਦਰੇ ਸਨ ਇਹ ਵੀ ਸੱਜਣ ਬਣ ਗਏ, ਮਿੱਤਰ ਬਣ ਗਏ। ਦੂਤ ਜਿਹੜੇ ਸਨ ਜਮ ਦੂਤ, ਦੁਸ਼ਟ ਸੁਭਾਅ ਵਾਲੇ ਕਾਮ ਕਰੋ ਦਾਦਕ, ਉਹ ਵੀ ਸਾਰੇ ਸਗਲ ਦੂਤ ਮੇਰੀ ਸੇਵਾ ਲਾਏ। ਇਹ ਆਗਿਆਕਾਰ ਬਣਾ ਤੇ ਸੱਚੇ ਪਾਤਸ਼ਾਹ ਨੂੰ ਸੱਜਣ ਬਣ ਗਏ। ਅੰਧਕਾਰ ਮਹਿ ਰਤਨ ਪਰਗਾਸਿਓ। ਅੰਧਕਾਰ ਜਿਹੜਾ ਹਨੇਰਾ ਸੀ ਅਗਿਆਨ ਦਾ, ਉਸ ਦੇ ਅੰਦਰ ਗਿਆਨ ਦਾ, ਗਿਆਨ ਰੂਪੀ ਰਤਨ ਦਾ ਪ੍ਰਕਾਸ਼ ਕਰ ਦਿੱਤਾ। ਮਲੀਨ ਬੁੱਧ ਹਸ਼ ਨਹੀਂ। ਜਿਹੜੀ ਮੈਰੀ ਬੁੱਧ ਸੀ ਅੱਗੇ ਅਵਿਦਿਆ ਕਰਕੇ, ਉਹ ਆਤਮ ਵਿਸ਼ੈਣੀ ਹੋ ਗਈ, ਹਸ਼ ਨਹੀਂ, ਅੱਛੀ ਉਜਲ ਹੋ ਗਈ ਬੁੱਧ। ਉਤੋਂ ਮਤਮੇ ਰਿਦੇ ਤੂੰ ਆਓ। ਜਾਓ ਕਿਰਪਾ ਗੋਬਿੰਦ ਭਈ। ਇਉਂ ਜਦੋਂ ਕਿਰਪਾ ਗੋਬਿੰਦ ਅਕਾਲ ਪੁਰਖ ਦੀ ਹੋਈ, ਸੁਖ ਸੰਪਤ ਹਰ ਨਾਮ ਫਲ ਪਾਏ। ਸੁਖ ਰੂਪੀ ਸੰਪਤ ਭੂਰਤੀ ਪ੍ਰਾਪਤ ਹੋ ਗਈ ਦੇਵੀ ਗੁਣਾਂ ਦੀ, ਹਰੀ ਦੇ ਨਾਮ ਕਰਕੇ ਬ੍ਰਹਮ ਗਿਆਨ ਰੂਪੀ ਫਲ ਨੂੰ ਪਾ ਲਿਆ। ਸਤਿਗੁਰ ਮਿਲਈ, ਸਤਿਗੁਰੂ ਸੱਚੇ ਪਾਤਸ਼ਾਹ ਨਾਲ ਮਿਲਣੇ ਕਰਕੇ ਲਾਭ ਪ੍ਰਾਪਤ ਹੋਇਆ। ਰਹਾਉ ਮੋਹਿ ਕਿਰਪਨ ਕਉਤੇ ਨ ਜਾਣਤ। ਜੀਵ ਆਪਣੇ ਵੱਲੋਂ ਅਲਪਗਤਾ ਦੇ ਸੁਭਾਅ ਕਰਕੇ ਬੇਨਤੀ ਕਰਦਾ ਹੈ ਕਿ ਮਹਾਰਾ ਮੈਂ ਕਿਰਪਨ ਸੂਮ ਸੀ, ਪਰਮੇਸ਼ੁਰ ਦੇ ਭਜਨ ਵਿੱਚ ਸਹਾਂ ਰੂਪੀ ਮਾਇਆ ਨਹੀਂ ਸੀ ਖਰਚਦਾ, ਐਡਾ ਸੂਮ ਸੀ, ਕਿਸੇ ਸਾਹ ਨਾਲ ਵੀ ਭਜਨ ਨਹੀਂ ਸੀ ਕਰਦੇ। ਜਦੋਂ ਆਪ ਜੀ ਦੀ ਕਿਰਪਾ ਹੋਈ, ਸਾਨੂੰ ਕੰਦਰਜਾਂ ਨੂੰ, ਸਿਮਰਨ ਤੋਂ ਸੂਮਾਂ ਨੂੰ ਕੋਈ ਵੀ ਨਹੀਂ ਦੁਨੀਆਂ ਜਾਣਦਾ। ਸਗਲ ਭਵਨ ਪ੍ਰਗਟਾਈ। ਹੁਣ ਸਾਰੀਆਂ ਦੁਨੀਆਂ ਚ ਪ੍ਰਗਟ ਹੋ ਗਏ, ਸਾਰੇ ਜਾਣਨ ਲੱਗ ਗਏ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਕਰਕੇ। ਸੰਗ ਬੈਠਣ ਕਹੀ ਨਾ ਪਾਵਤ। ਅੱਗੇ ਅਸੀਂ ਮਹਾਰਾਜ ਦੀ ਸੰਗਤ ਵਿਚ ਬੈਠਣਾ ਕਦੇ ਵੀ ਮਨ ਟਕਾ ਨਹੀਂ ਸੀ ਪਾਉਂਦਾ। ਹੁਣ ਸਗਲ ਚਰਨ ਸੇਵਈ। ਜਿਹੜੇ ਕੋਈ ਵੇਖਦਾ ਸੀ ਕਹਿੰਦੇ ਸੀ, ਨਫ਼ਰਤ ਕਰਦੇ ਸੀ ਵੀ ਇਹਦੇ ਕੋਲੋਂ ਕੀ ਲੈਣਾ, ਇਹ ਸਾਡੇ ਨੇੜੇ ਨਾ ਬੈਠੇ, ਸਾਨੂੰ ਦੁੱਖ ਨਾ ਦੇਵੇ, ਸਾਨੂੰ ਸੰਤਾਵੇ ਨਾ, ਐਸੀ ਹਾਲਤ ਸੀ, ਨਫ਼ਰਤ ਕਰਦੇ ਸੀ ਸਾਰੇ। ਹੁਣ ਸਾਰੇ ਚਰਨਾਂ ਦੀ ਸੇਵਾ ਕਰਨ ਲੱਗ ਗਏ। ਆਡ ਆਡ ਕਹੋ ਫਿਰ ਘਟੂੰਡੇ, ਆਡ ਆਡ ਕੌਡੀ ਕੌਡੀ ਨੂੰ ਭਾਲਦੇ ਫਿਰਦੇ ਦਮੜੀਆਂ ਨੂੰ। ਮਨ ਸਗਲ ਤ੍ਰਿਸ਼ਨ ਬੁੱਝ ਗਈ। ਹੁਣ ਮਨ ਚੋਂ ਆੜ ਬਾਮ ਕੋ ਛਿਪਰੋ ਹੋਇਓ ਲਾਖੀਣਾ, ਮਨ ਦੀਆਂ ਸਾਰੀਆਂ ਤ੍ਰਿਸ਼ਨਾ ਜਿੰਨੀਆਂ ਸੀ ਬ੍ਰਹਮ ਲੋਕ ਤੱਕ ਪ੍ਰਾਪਤੀ ਦੀਆਂ ਸਭ ਬੁੱਝੀਆਂ, ਨਿਵਰਤ ਹੋ ਗਈਆਂ। ਏਕ ਬੋਲ ਭੀ ਖਵਤੋ ਨਾਹੀ। ਅੱਗੇ ਏਡਾ ਮਨ ਕ੍ਰੋਧੀ ਸੀ, ਇੱਕ ਬੋਲ ਵੀ ਖਵਤੋ ਸਹਾਰਦਾ ਨਹੀਂ ਸੀ, ਕੋਈ ਮਾੜੀ ਜੀ ਗੱਲ ਕਹੇ ਉਹਨੂੰ ਮਾਰਨ ਤਾਂ ਹੀ ਜਾਂਦੇ ਸੀ, ਐਡਾ ਵੈਰ ਕਰਦੇ ਸੀ। ਸਾਧ ਸੰਗਤ ਸੀਤ ਲਈ। ਹੁਣ ਸਤਸੰਗਤ ਦੁਆਰਾ ਭਾਵੇਂ ਸਿਰ ਤੋਂ ਦੀ ਗੱਡੇ ਲੰਘ ਜਾਣ, ਇੰਨੀ ਸੀਤਲਤਾ ਆ ਗਈ, ਦਿਲ ਵਿਚ ਗੁੱਸਾ ਹੀ ਨਹੀਂ ਆਉਂਦਾ, ਮਨ ਦੇ ਵਿਚੋਂ ਮੰਦਾ ਸੁਭਾਅ ਮਾਰ ਦਿੱਤਾ, ਅੱਗੇ ਇੱਕ ਵਜਨ ਵੀ ਨਹੀਂ ਸਹਾਰਿਆ ਜਾਂਦਾ, ਐਡਾ ਕ੍ਰੋਧੀ ਸੁਭਾਅ ਸੀ। ਹੁਣ ਸਾਧ ਸੰਗਤ ਦੁਆਰਾ ਸੀਤਲਤਾ ਪ੍ਰਾਪਤ ਹੋ ਗਈ ਹੈ। ਏਕ ਜੀ ਹੀ ਗੁਣ ਕਰਨ ਬਖਾਨ। ਮਹਾਰਾਜ ਦੀ ਕਿਰਪਾ ਨਾਲ, ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਹੋਈ ਹੈ ਦਾਤ। ਏਕ ਜੀ ਹੀ ਗੁਣ ਕਬਲ ਬਖਾਨੇ। ਸਾਡੀ ਮਹਾਰਾਜ ਇੱਕ ਜਵਾਨ ਹੈ, ਆਪਦੇ ਗੁਣ ਬੇਅੰਤ ਹਨ, ਕਿਹੜੇ ਕਿਹੜੇ ਕਸਮ ਕਰੀਏ। ਆਗਮ ਆਗਮ ਆਗਮਾਈ। ਆਗਮ ਜੋ ਸ਼ਾਸਤਰ ਹਨ ਉਹਨਾਂ ਕਰਕੇ ਵੀ ਆਪ ਮਹਾਰਾਜ ਅਗਮ ਹੋ, ਅਗਮ ਜੋ ਵੇਦ ਹਨ ਉਹਨਾਂ ਨਿਗਮਾਂ ਤੋਂ ਵੀ ਅਗਮ ਹੋ ਮਹਾਰਾਜ। ਪਿੱਛੇ ਵੀ ਮਹਾਰਾਜ ਮਨ ਦੀ ਗਮਤਾ ਤੋਂ ਪਰੇ ਸੀ, ਸ਼ਾਸਤਰਾਂ ਦੀ ਗਮਤਾ ਤੋਂ ਹੁਣ ਵੀ ਪਰੇ ਹੋ, ਅੱਗੇ ਨੂੰ ਵੀ ਮਹਾਰਾਜ ਅਗਮ ਗਮਤਾ ਤੋਂ ਰਹਿਤ ਹੋਵੇਗਾ। ਸ੍ਰੀ ਪਾਤ ਦਾ ਦਾਸ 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 ਕੋ ਕਰੀ ਓਹੋ। ਸੱਚੇ ਪਾਤਸ਼ਾਹ ਆਪਦੇ ਜਿਹੜੇ ਦਾਸ ਆ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਉਹਨਾਂ ਦੇ ਦਾਸਾਂ ਦਾ ਦਾਸ ਸਾਨੂੰ ਬਣਾਉਣਾ ਕਰੋ ਜੀ। ਜਨ ਨਾਨਕ ਹਰ ਸਰਨ ਆਈ। ਹੇ ਹਰੀ ਅਕਾਲ ਪੁਰਖ ਸਤਿਗੁਰੂ ਸਾਹਿਬ ਜੀ ਕਹਿੰਦੇ ਨੀ, ਬੇਨਤੀਆਂ ਕਰੋ ਭਾਈ, ਅਸੀਂ ਮਹਾਰਾਜ ਆਪਦੀ ਸ਼ਰਨ ਆਏ ਹਾਂ, ਆਪਦੀ ਸਰਨ ਪ੍ਰਾਪਤ ਕੀਤੀ ਹੈ। ਆਸਾ ਮਹੱਲਾ ਪੰਜਵਾ, ਰੇ ਮੂਹਰੇ ਲਾਹੇ ਕਹੋ ਤੂੰ ਢੀਲਾ ਢੀਲਾ। ਹੋਰ ਉਪਦੇਸ਼ ਬਖਸ਼ਦੇ ਹਨ ਗਰੀਬ ਨਵਾਜ ਜੀ, ਕਹਿੰਦੇ ਹੇ ਮੂਰਖ ਬਸਮਝ ਜੀਵ, ਜਿਹੜਾ ਲਾਹਾ ਹੈ ਪਰਮੇਸ਼ੁਰ ਦੇ ਨਾਮ ਜਪਣ ਦਾ,
ਲਾਹਾ ਸਤਸੰਗਤ ਕਰਨ ਦਾ ਭਗਤੀ ਕਰਨ ਦਾ ਇਸ ਵਾਸਤੇ ਨੂੰ ਢਿੱਲਾ ਹੀ ਢਿੱਲਾ ਤੁਰਨਾ ਜਿਵੇਂ ਸੱਤਿਆ ਨੀ ਹੁੰਦੀ ਤੇਰੇ ਵਿਚ ਆਲਸ ਕਰਦਾ ਓਟੇ ਕਹੋ ਬੇਗ ਧਾਇਆ ਘਰ ਭੰਨਣਾ ਹੋਵੇ ਕੋਈ ਸ਼ਰਾਬ ਪੀਣੀ ਹੋਵੇ ਕੋਈ ਵਿਵਚਾਰ ਕਰਨਾ ਹੋਵੇ ਮੰਦ ਕਰਮ ਕਰਨਾ ਹੋਵੇ ਉਸ ਪਾਸੇ ਨੂੰ ਬੜੀ ਕਾਹਲੀ ਆ ਨੀਂਦ ਹੀ ਤੈਨੂੰ ਆਉਂਦੀ ਹਲਕਾਰੇ ਵਾਂਗੂ ਦੌੜਿਆ ਰਹਿੰਦਾ ਫਿਰਦਾ ਰਹਿੰਦਾ ਹੈ ਸੱਸ ਵੱਖਰ ਤੂੰ ਕਿੰਨੇ ਨਾਹੀ ਸੱਸੀ ਵੱਖਰ ਲਾਭਦਾਇਕ ਕਿਥੇ ਸਾਜੂ ਚ ਲੱਖ ਵਾਰੇ ਜੋ ਕਮਾਉਂਦੇ ਤਾਂ ਕਿਤੇ ਬਿਰਤੀ ਟਿਕਦੀ ਸੀ ਤੇਰੇ ਕਿਤੇ ਧਨ ਖਰਚ ਕੇ ਜੰਗ ਕਰਦੇ 10,000 ਵਾਰਾ ਤਾਂ ਸੁਰ ਟਿਕਦੀ ਸੀ ਦੁਆਪਰ ਚ ਕੋਈ ਪੂਜਾ ਕਰਦੇ ਕਲੀਆਂ ਖੜਕਾਉਂਦੇ ਸੀ 1,000 ਵਾਰੇ ਤਾਂ ਕਿਤੇ ਚਿੱਤ ਬਿਰਤੀ ਟਿਕਦੀ ਸੀ ਤੇ ਹੁਣ ਇਕ ਚਿੱਤ ਨੇ ਕਿਸ਼ਮ ਤੇ ਆਇਓ ਕਾਲ ਫਾਸ ਕੇ ਬੀਚ ਨੂੰ ਆਇਓ ਇਹ ਸਮਾਂ ਤੈਨੂੰ ਪ੍ਰਾਪਤ ਹੋਇਆ ਇਹ ਸਸਤੀ ਵੱਖਰ ਪਰਮੇਸ਼ਰ ਦਾ ਨਾਮ ਜੋ ਨਾ ਸਿਮਰਨ ਮੈਂ ਕਛ ਖਰਚ ਨਾ ਖੇਦੂ ਹੈ ਸੁਗੇਨ ਸੁਖਦਾਨ ਅਸ਼ੇਦੂ ਇਹ ਸਸਤੀ ਵੱਖਰ ਪਰਮੇਸ਼ਰ ਦਾ ਨਾਮ ਹੈ ਦਾਦਾ ਰੇਨ ਆਇਆ ਰੇਨ ਨਾ ਕਰਜ਼ਾ ਦਾ ਹੁੰਦਾ ਇਹ ਪਾਪੀਆ ਲੋਕ ਦੰਡ ਪਿਤਲ ਦੰਡ ਦੇਵ ਦੰਡ ਰਾਜ ਦੰਡ ਇਹਨਾਂ ਰਿਣਾ ਕਰਜ਼ਾ ਚ ਬੰਨਿਆ ਰਿਣਾਇਆ ਪਾਠ ਕੱਠਾ ਇਹ ਕਰਜ਼ਾ ਵਿਚ ਬੰਨਿਆ ਹੋਇਆ ਇਹ ਪਾਪੀਆ ਤੂੰ ਪਰਮੇਸ਼ਰ ਦਾ ਸਿਮਰਨ ਭਜਨ ਨਹੀਂ ਕਰਦਾ ਤੇਰੇ ਚੁੱਤੇ ਕਰਜ਼ ਹੀ ਪਏ ਰਹਿੰਦੇ ਹਰ ਵਕਤ ਕਰਜ਼ਾਈ ਹੋ ਰਿਹਾ ਜੇ ਕਰਜ਼ ਕਰਜ਼ ਕੇ ਮੰਗੀਏ ਤੈਨੂੰ ਚਾਹੀਦਾ ਸੀ ਸਭ ਸੇਵਕ ਪਗ ਲਗਵਾ ਰਹੇ ਤੂੰ ਨੀ ਇਹ ਕਰ ਸਕਿਆ ਪਾਪੀ ਬਾਧਾ ਰੇਨ ਆਇਆ ਨਾਮ ਵੱਲੋਂ ਪਾਪੀਆ ਤੂੰ ਕੈਦੀ ਹੋ ਗਿਆ ਜਦੋਂ ਕਦੇ ਭਜਨ ਨੀ ਕਰਦਾ ਹੈ ਸਤਿਗੁਰ ਤੇਰੀ ਅੱਗੇ ਬੇਨਤੀ ਕਰ ਹੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਤਾਂ ਤੇਰੀ ਆਸ ਹੈ ਆਪਦੀ ਆਸਾ ਵਿਚ ਆਏ ਹਾਂ ਪਤਿਤ ਪਾਵਨ ਤੇਰੋ ਨਾਮ ਪਾਰ ਬ੍ਰਹਮ ਪਰਮੇਸ਼ਰ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਆਪ ਜੀ ਕਾ ਨਾਮ ਹੈ ਮੈਂ ਇਹਾ ਓਟ ਆਇਆ ਮਾਰਾ ਇਹੋ ਓਟ ਟੇਕ ਲੈ ਕੇ ਆਇਆ ਹਾਂ ਆਪਦੀ ਸ਼ਰਨ ਰਹਾਉ ਗੰਧਣ ਵੈਣ ਸੁਣੈ ਉਰਝਾਵ ਹੈ ਕਹਿੰਦੇ ਜਿਹੜੇ ਗੰਧਣ ਵਿਸ਼ੇ ਦੇ ਬਚਨ ਹਨਗੇ ਦੁਰਗੰਧੀ ਵਾਲੇ ਉਹਨਾਂ ਬਚਨਾਂ ਨੂੰ ਸੁਣ ਸੁਣ ਕੇ ਗੰਦਿਆਂ ਗੀਤਾਂ ਨੂੰ ਸੁਣ ਸੁਣ ਕੇ ਭੈੜੀਆਂ ਕਹਾਣੀਆਂ ਨੂੰ ਸੁਣ ਸੁਣ ਕੇ ਨਾਵਲਾਂ ਨੂੰ ਸੁਣ ਸੁਣ ਕੇ ਇਹ ਗੰਦੀਆਂ ਗੱਲਾਂ ਨੂੰ ਵਿਸ਼ੇ ਦੀਆਂ ਪੈਦਾ ਕਰਨ ਵਾਲੀਆਂ ਦੁਰਗੰਧੀ ਵਾਲੀਆਂ ਗੱਲਾਂ ਨੂੰ ਸੁਣ ਸੁਣ ਕੇ ਫਸ ਜਾਂਦਾ ਹੈ ਉਸ ਪਾਸੇ ਸੁਣਨ ਵਿਚ ਦੇਖਣ ਵਿਚ ਨਾਮ ਲੈਤ ਅਲਕਾਇਆ ਜਦੋਂ ਭਜਨ ਕਰਨਾ ਉਹ ਤੈਨੂੰ ਆਲਸ ਆ ਜਾਂਦੀ ਹੈ ਆਲਕ ਆਉਣ ਲੱਗ ਜਾਂਦੀ ਹੈ ਨਿੰਦ ਚਿੰਦ ਕਹੋ ਬਹੁਤ ਉਮਾਹੇ ਜਦੋਂ ਕਿਤੇ ਨਿੰਦਿਆ ਕਰਨੀ ਉਹ ਬੜਾ ਉਤਸ਼ਾਹ ਨਾਲ ਦੂਏ ਦੀ ਨਿੰਦਿਆ ਕਰਦੇ ਜਦੋਂ ਆਪਦੀ ਚਿੰਦ ਉਸਤ ਕਰਨੀ ਹੋਏ ਬੜਾ ਖੁਸ਼ ਹੋ ਕੇ ਆਪਦੀ ਉਸਤਕੀ ਕਰਦਾ ਹੈ ਬੜੇ ਉਤਸ਼ਾਹ ਦੇ ਸਹਿਜ ਲੱਗਾ ਰਹਿੰਦਾ ਹੈ ਬੂਝੀ ਉਲਟਾਇਆ ਜਦੋਂ ਗੁਰੂ ਸਾਹਿਬ ਦੀ ਸਿੱਖਿਆ ਬੂਝੀ ਪੁੱਛਣੀ ਸੀ ਉਹਦੇ ਵੱਲ ਉਲਟੀ ਚੱਲਦਾ ਹੈ ਕਦੇ ਗੁਰੂ ਸੱਚੇ ਪਾਤਸ਼ਾਹ ਦੀ ਸਿੱਖਿਆ ਪੁੱਛਦਾ ਹੀ ਨੀ ਐਸਾ ਮੂਰਖ ਹੋਏ ਤੂੰ ਬੂਝੀ ਉਲਟਾਇਆ ਜਿਹੜੀ ਬੁੱਝਣੇ ਯੋਗ ਸੀ ਪਰਮੇਸ਼ਰ ਦੀ ਭਗਤੀ ਉਸ ਵੱਲੋਂ ਉਲਟ ਚੱਲਦਾ ਹੈ ਪਰ ਧਨ ਪਰ ਤਨ ਪਰ ਤੀ ਨਿੰਦਾ ਪਰਾਇਆ ਧਨ ਪਰ ਧਨ ਨੂੰ ਪਹਿਲਾਂ ਪਰ ਧਨ ਪਰ ਤਨ ਪਰ ਤੀ ਨਿੰਦਾ ਅਤੇ ਪਰਾਏ ਧਨ ਨੂੰ ਹਰ ਵਕਤ ਤੱਕਦਾ ਰਹਿੰਦਾ ਵੀ ਇਹਦੇ ਹਟ ਕੇ ਮੇਰੇ ਪਾਸ ਹੋ ਜੇ ਪਰਾਏ ਤਨ ਪੁੱਤਰਾਂ ਨੂੰ ਗੋਲੇ ਆਪਦੇ ਬਣਾਉਣਾ ਚਾਹੁੰਦਾ ਹੈ ਪਰਾਈਆਂ ਇਸਤਰੀਆਂ ਨੂੰ ਆਪਦੇ ਹੱਕ ਚ ਲਿਆਉਣਾ ਚਾਹੁੰਦਾ ਪਰਾਈ ਨਿੰਦਿਆ ਕਰਦਾ ਰਹਿੰਦਾ ਹੈ ਅਖਾਦ ਖਾਹੇ ਹਰ ਕਾਇਆ ਅਖਾਦ ਨਾ ਖਾਣ ਵਾਲੀਆਂ ਗਊ ਦਾ ਮਾਸ ਵੀ ਨਹੀਂ ਛੱਡਦਾ ਖਾਣ ਤੋਂ ਜਿਵੇਂ ਮੁਸਲਮਾਨਾਂ ਨੂੰ ਸੂਰ ਹੈ ਭੈੜਾ ਇਸੇ ਪ੍ਰਕਾਰ ਹਿੰਦੂਆਂ ਨੂੰ ਗਊ ਦਾ ਮਾਸ ਹੈ ਸਿੱਖਾਂ ਵਾਸਤੇ ਤੰਬਾਕੂ ਆਦਿਕ ਜਿਹੜੀਆਂ ਭੈੜੀਆਂ ਚੀਜ਼ਾਂ ਇਹ ਨਿਖਿਧ ਹਨਗੀਆਂ ਇਹਨਾਂ ਨੂੰ ਨਹੀਂ ਛੱਡਦਾ ਅਖਾਦ ਖਾਹ ਹਰ ਕਾਇਆ ਨਾ ਖਾਣ ਵਾਲੀਆਂ ਚੀਜ਼ਾਂ ਨੂੰ ਖਾ ਖਾ ਕੇ ਹਲਕਿਆ ਫਿਰਦਾ ਹੈ ਸਾਚ ਧਰਮ ਸਰੂਪ ਨਹੀਂ ਆਵੇ ਐਡਾ ਲੋਭੀ ਹੋ ਗਿਆ ਹਲਕੇ ਕੁੱਤੇ ਦੀ ਨਿਆਈ ਹੋ ਗਿਆ ਤੂੰ ਸਾਚ ਧਰਮ ਸਰੂਪ ਨਹੀਂ ਆਵੇ ਆਪਦੇ ਗੁਰੂ ਦੇ ਹੱਕ ਨੂੰ ਨਹੀਂ ਛੱਡਦਾ ਗੁਰੂ ਕਿਆ ਗੋਲਕਾਂ ਵੀ ਭਰ ਲੈਂਦੇ ਐਡਾ ਹਲਕਿਆ ਹੋਇਆ ਹੈ ਸਾਚ ਧਰਮ ਸਰੂਪ ਨਹੀਂ ਆਵੇ ਸੱਚਾ ਹੈ ਧਰਮ ਸਤਿਗੁਰੂ ਸੱਚੇ ਪਾਤਸ਼ਾਹ ਦੀ ਦੱਸੀ ਹੋਈ ਸਿੱਖਿਆ
एक नारी जटी हुए पर नारी धी भैन विखाने आपके धर्म च सच्याई च रहने करके सुख संतान पैदा होनी है लोग पलोक उजला मुख होना है क्यों सच्याई आला जो धर्म है गुरु साहब का दिता हुआ साफ सूरत रखनी अमृतधारी होना कुकर्म तो बचना पराया हक ना तकना ये जरा सच्चा धर्म है इन्हें रीति नहीं आती है सत सुनत चोहा जदों सच्चा वचन कह दीए कि तू बकारी है उस वे शो गुस्सा आ जाता तेनू बड़ा गुस्सा है तू अणख रखना आप दे जाने दीन दयाल कृपाल प्रभ ठाकुर हे गरीबा ते दया करने वाले हे कृपा दे घर हे ठाकुर स्वामी मालिक भगत टेक हर आया हे महाराज तेरे भगतां नूं तां हरी तेरे नाम दी टेक कोट है नानक आहे सरन प्रभ आयो आ चाह करके हे वाहिगुरु आप दी शरण आए हां राख लाज अपनाया साहब जी कहिंदे अपने जान के सच्चे पातशाह लज्जिया रखना करो खांसी जावे ओनी करके दयाल कृपाल प्रभ ठाकुर भगत टेक हर नाया नानक आहे सरन प्रभ आयो राख लाज अपनाया क्या कहे वाहिगुरु आप दी शरण आए हां वाहिगुरु जी का खालसा वाहिगुरु जी का फतेह आसा महला पांचवा मुखिया संग संग लपकाई सतगुरु जी साजी जी गुरु खालसा साहब संगे जी श्री गुरु अर्जुन देव महाराज साहब जी 125वां शब्द पिछे संपूर्ण करके अगे आरंभ कर रहे हैं बाणी में पिछले आदमी का नानक आहे सरन प्रभ आयो राख लाज अपनाया हे परमेश्वर सतगुरु जी कहने आ ना चाह के आप जी हे सम्राट शरण आए हैं अपनाया अपने बना के सके पातशाह लगिया साड़ी रखना करो आप हूं महाराज साहब जी साडे मना की चंचलता गाने वास्ते उपदेश देंगे हम आसा महला पांचवा मुठिया संग संग लपताई मन का रागी क्यों ना राजे मुठिया संग संग लपताए जेड़े मुठिया पदार्थ होए पटी चंदे है ये मृग कृष्णा का पानी है जिन्हें सिक्की में चांदी की प्रतीकी है जिन्हें आकाश विच नगर प्रतीत हो गए उजाड़ विच गबरबा नगरी हरी चनौरी हुई चीजा पर प्रतीत होंदिया हैं इसे प्रकार जिन्हें भाई पदार्थों ने ये मिथ्या नाल होए प्रतीत हो रहे है ना पहला सी ना अगे होने है ते ना हुण है प्रतीत मात्र हो रहे हैं उन्होंने हुए पदार्थों के नाल संजना सी संकोच करना सी हुए पदार्थों तो पर इन्हों के संगन के ठां संघी हो के इन्हें नाल लपताए फस रहे हो अपने आप के मोह माया कर बाधे माया जी छल रूप है इसका मोह करके बच गए आप कैदी हो रहे हो यह जानो सो चीत ना आवे परलोक विच तुसीं जाना है संसार नूं छड के ओ थोड़े ताई चेते नहीं आउंदा जो कर छड गवावना सो लगा मन माहे जिथे जा तुझ वर्तना तुसकी चिंता ना है अहो बुद्ध कहे अंधे हंकार वाली बुद्धि करके के मैं हां मैं करदे होए अन्ने हो गए हो विचार की निगाह थोड़ी नाश हो गई है मन बैरागी क्यों ना आराधे फिर मना तो अपने आप नु बैरागी कहोने इसे बैरागी चंचल दास करने हे मना चंचला अकाल पुरख वाहिगुरु क्यों नहीं आराधदा अपने आप नु बैरागी कहोने ते चंचल पाई विच लगा होया है काच कोठरी मां बैरागी दा इक थां पैर नहीं टिकदा हुंदा ਕਿਵੇਂ ਮਨ ਚੰਚਲ ਹੈ ਕਿਸੇ ਗੱਲ ਵਿਚ ਨੀ ਇਸਤ ਰਹਿੰਦਾ ਕਦੇ ਕੋਈ ਦੌੜ ਪਾਈ ਰੱਖਦਾ ਇਸ ਕਰਕੇ ਚੰਚਲ ਦਾ ਅਰਥ ਕਰਨਾ ਇਹ ਮਨ ਚੰਚਲ ਹੈ ਇੱਕ ਵਾਹਿਗੁਰੂ ਕਿਉਂ ਨੀ ਰਾਧਨਾ ਹੈ ਤੂੰ ਬਾਜ ਤੂੰ ਸਰੀ ਮਾਹੇ ਤੂੰ ਵਸਦਾ ਦੇਹ ਪਈ ਪੱਚੀ ਕੋਠ ਦੀ ਹੈ ਦੇਹ ਪੰਜਾਂ ਤੱਤਾਂ ਦੀ ਪੱਚੀ ਪ੍ਰਕਿਰਤੀ ਦੀ ਬਣੀ ਹੋਈ
ਇਹਦੇ ਵਿੱਚ ਪੰਜਾਂ ਤੱਤਾਂ ਦੀ ਕੱਚੀ ਕੋਹੜੀ ਦੇਹ ਬਣੀ ਹੋਈ ਹੈ। ਇਹਦੇ ਵਿੱਚ ਤੂੰ ਵਸਦਾ ਹੈ ਜੀਵ ਸੰਗ ਸਗਲ ਦਿਖੈ ਕੀ ਵਿਆਦੇ। ਕਰ ਲੋ ਪਾਸਾ ਨਹੀਂ ਕਰਨਾ। ਸੰਗ ਸਗਲ ਦਿਖੈ ਕੀ ਵਿਆਦੇ, ਇਹਦੇ ਨਾਲ ਜਿਹੜੇ ਵਿਸ਼ੇ ਹੈ ਨਾ ਸਾਰੇ, ਸ਼ਬਦ ਸਪਰਸ਼ ਰੂਪ ਰਸ ਗੰਧ, ਉਹਨਾਂ ਦੇ ਵਿਆਹ ਰੋਗ ਲੱਗੇ ਹੋਏ ਆ, ਤੈਨੂੰ ਰੋਗੀ ਹੋ ਰਿਹਾ ਹੈ। ਰਹਾਓ ਮੇਰੀ ਮੇਰੀ ਕਰਤ ਦਿਨ ਰਹਿਣ ਬਿਹਾਵ ਹੈ। ਰਹਾਓ ਵਿਸ਼ਰਾਮ ਦੇ ਕੇ ਕਹਿੰਦੇ ਹਨ, ਮੇਰੀ ਜਰ ਹੈ ਮੇਰੀ ਜੋਰੂ ਹੈ, ਕਿਉਂ ਕਰਦੇ ਦਾ ਰਾਤ ਦਿਨ ਤੇਰਾ ਗੁਜ਼ਰਦਾ ਜਾ ਰਿਹਾ ਹੈ। ਪਲ ਖਿਲ ਖੀਜੈ ਅਰਜਾਦੇ, ਜਿਹੜੀ ਪਲ ਪਲ ਕਾਲ ਤੇਰੀ ਅੱਖਾਂ ਦੀਆਂ ਪਲਕਾਂ ਦੇ ਖੁੱਲਣ ਨਿਕਲਣ ਨਾਲ ਜੋ ਪਲ ਪਲ ਸਮਾਂ ਗੁਜ਼ਰ ਰਿਹਾ, ਖਿਲ ਦੋ ਘੱਟ ਸ਼ਬਦ ਕਿਉਂ ਦੋ ਖਿਲ ਗੁਜ਼ਰ ਜਾਂਦੇ ਹੈ। ਇੰਨੀ ਖੇਤੀ ਤੇਰੀ ਅਰਜਾਦੇ ਜਿਹੜੀ ਉਮਰ ਹੈ, ਜਿਹਦੇ ਆਦੇ ਆਸਰੇ ਤੂੰ ਜਿਉਣਾ ਮੰਨਦਾ ਹੈ, ਤੇ ਖਿਲਸਨ ਕਾਲ ਵਿੱਚ ਪਲ ਪਲ ਕਾਲ ਵਿੱਚ ਤੇਰੀ ਆਰਜਾ ਸ਼ੀਦਾ ਨਾਸ਼ ਹੁੰਦੀ ਜਾਂਦੀ ਹੈ। ਜੈਸੇ ਮੀਠਾ ਸਾਧ ਲੁਭਾਏ, ਇਹ ਭਾਈ ਜਿਸ ਪ੍ਰਕਾਰ ਜਿਹੜਾ ਮੱਖ ਹੁੰਦਾ ਹੈ ਉਹ ਮਿੱਠੇ ਸੁਭਾਅ ਵਾਲੇ ਗੁੜ ਦੇ ਸਵਾਰ ਚ ਲਵਾਇਮਾਨ ਹੋ ਕੇ ਆਪਦੇ ਖੰਭਾਂ ਨੂੰ ਖੋ ਕੇ ਹੀ ਮਰ ਜਾਂਦਾ ਹੈ। ਵਿੱਚ ਝੂਠ ਧੰਦ ਇਸੇ ਪ੍ਰਕਾਰ ਝੂਠੇ ਦੁਰਗੰਧੀ ਵਾਲੇ ਵਿਸ਼ਿਆਂ ਚ ਤੂੰ ਲੱਗਾ ਹੋਇਆ ਹੈ, ਤੇ ਧੰਦਿਆਂ ਚ ਵਿਸ਼ਿਆਂ ਵਕਾਰਾਂ ਨੂੰ ਪੂਰੇ ਕਰਨ ਵਾਸਤੇ ਧੰਦਿਆਂ ਦੀ ਦੌੜ ਝੂਠੀ ਚ ਲੱਗਾ ਹੋਇਆ ਅਤੇ ਅਤਿਅੰਤ ਦੁਰਗੰਧ ਪਾਉਂਦੀ ਹੈ। ਮਾਸ ਸ਼ਰਾਬ ਆਦਿ ਖਾਨਾ ਪੀਨਾ, ਬੜੀ ਭੈੜੀ ਤੰਬਾਕੂ ਪੀਨੇ ਕਰਕੇ ਮੂੰਹ ਚ ਟੱਟੀ ਨਾਲ ਭੈੜੀ ਬਦਬੂ ਆਉਂਦੀ ਹੈ। ਅੱਜ ਕੱਲ ਨਵੇਂ ਤੋਂ ਨਵੇਂ ਖਾਣੇ ਬਣਾਏ ਹੋਏ ਹੈ ਜਿਹਦਾ ਨਾਂ ਇਸ ਪ੍ਰਕਾਰ ਜਰਦਾ ਰੱਖਿਆ ਤੇ ਖਾਂਦੇ ਆ ਤੰਬਾਕੂ, ਇਹ ਝੂਠ ਬੋਲਦਾ। ਦੁਰਗੰਧੀ ਤੇਰੇ ਮੂੰਹ ਚੋਂ ਨਿੰਦਿਆ ਵੀ ਆ ਰਹੀ ਹੈ। ਕਾਮ ਕ੍ਰੋਧ ਅਰ ਲੋਭ ਮੋਹ, ਅਤੇ ਜੈਸੇ ਮਿੱਠੇ ਸਾਜੀਆਂ ਮਿੱਠੇ ਦੇ ਸਵਾਦ ਚ ਮੱਖ ਜਿਹੜੇ ਲੁਹਾਇਮਾਨ ਹੋ ਜਾਂਦੇ ਹੈ, ਕਿਉਂ ਜਿਸ ਪ੍ਰਕਾਰ ਹੈ ਮਿੱਠੇ ਤੇਲੀਏ ਵੀ ਨਹੀਂ ਇਹ ਰਜਿਸਟਰ ਹੈ, ਇਹਨਾਂ ਨੂੰ ਮਿੱਠੇ ਜਾਣ ਕੇ ਇਹਨਾਂ ਦੇ ਸਵਾਦ ਚ ਲੁਹਾਇਮਾਨ ਹੋ ਰਿਹਾ ਹੈ। ਝੂਠ ਧੰਦ ਗੁਰਗਾਹੇ, ਮਿੱਠੇ ਧੰਦਿਆਂ ਚ ਦੌੜਿਆ ਫਿਰਦਾ ਹੈ ਤੇ ਦੁਰਗੰਧੀ ਤੇਰੇ ਪਾਸੋਂ ਨਿਸ਼ਿਆਂ ਦੀ ਪਾਪਾਂ ਦੀ ਆ ਰਹੀ ਹੈ। ਕਾਮ ਕ੍ਰੋਧ ਅਰ ਲੋਭ ਮੋਹ, ਕਦੇ ਕਾਮ ਦੇ ਫੁਰਨੇ ਚ ਪੈ ਕੇ ਅਤੇ ਕ੍ਰੋਧ ਵਿੱਚ ਆ ਕੇ ਅਤੇ ਲੋਭ ਵਿੱਚ ਆ ਕੇ ਮੋਹ ਵਿੱਚ ਫਸ ਕੇ ਅਰਬੋੜੋ, ਇਹ ਇੰਦਰੀ ਰਸ ਲੁਪਤਾ ਦੇ, ਇਹਨਾਂ ਇੰਦਰੀਆਂ ਦੇ ਸਪਰਸ਼ ਰੂਪ ਸੰਗੰਧ ਵਿਸ਼ਿਆਂ ਦੇ ਭੋਗਣ ਦੇ ਰਸਾਂ ਚੜ ਅੜਕਦਾ ਕਰਕੇ ਲੱਗ ਰਿਹਾ ਫਸ ਰਿਹਾ ਹੈ। ਦੀਪ ਵਾਰੀ ਪੁਰਖ ਵਿਧਾਤਾ, ਐਂ ਜਾਣਿਆ ਜਾਂਦਾ ਹੈ ਕਿ ਪਰਮੇਸ਼ਰ ਨੂੰ ਤੂੰ ਮਨੁੱਖਾਂ ਦੇ ਮਿਲੀ ਸੀ, ਤੈਨੂੰ ਪਛਾਣਨ ਵਾਸਤੇ ਤੈਨੂੰ ਵਾਹਿਗੁਰੂ ਦਾ ਸਿਮਰਨ ਨਹੀਂ ਕੀਤਾ, ਤੇਰੇ ਕਰਮਾਂ ਦੀ ਮਾਰ ਕਰਕੇ ਪੁਰਖ ਜੋ ਪਰਮੇਸ਼ਰ ਦਾ ਪੂਰਨ ਵਧਾਤਾ ਕਰਮਾਂ ਅਨੁਸਾਰ ਫਲ ਦੇਣ ਵਾਲਾ, ਹੁਣ ਤੈਨੂੰ ਇਹ ਤੇ ਵਕਾਰਾਂ ਦੀ ਜਿਹੜਾ ਸਫਾਤ ਹੈ ਇਹ ਤੁਹਾਨੂੰ ਦੇਤੀ ਆਪਦੀ ਵੱਲੋਂ, ਜਿਹਨਾਂ ਚ 85 ਲੱਖ ਜੀਵਨ ਵਿੱਚ ਬਹੁਤ ਬਹੁਤ ਜਨਮ ਬਹੁਤ ਫਿਰ ਜਨਮ ਦਾ ਰਹੇਗਾ, ਅੱਧ ਕੁ ਜਨਮ ਧਾਰੇਗਾ, ਕਈ ਵਾਰੀ ਗਰਭ ਦੀ ਗੱਲ ਨਾ ਪਵੇਗਾ, ਇਹ ਹਾਲਤ ਹੋਵੇਗੀ। ਜੋ ਭਇਓ ਕਿਰਪਾਲ ਦੀਨ ਦੁੱਖ ਭੰਜਨ, ਜਿਹਨਾਂ ਦੇ ਤੇ ਗਰੀਬਾਂ ਦੇ ਦੁੱਖ ਭੰਜਣ ਵਾਲਾ ਵਾਹਿਗੁਰੂ ਸਰਗੁਰਾਂ ਦੀ ਕਿਰਪਾ ਕਰਕੇ ਕਿਰਪਾਲੂ ਹੋਇਆ ਹੈ। ਸੌ ਗੁਰ ਮਿਲ ਸਭ ਸੁਖ ਲਾਧੇ, ਸਰਗੁਰਾਂ ਦੇ ਨਾਲ ਮਿਲ ਕਰਕੇ ਪੂਰਨ ਨਿਸ਼ਕਾਮ ਕਰਮ ਕਰਕੇ ਕਿਰਪਾਲੂ ਹੋਇਆ, ਜਿਹਨਾਂ ਤੇ ਉਹ ਗੁਰਾਂ ਦੇ ਨਾਲ ਮਿਲ ਕਰਕੇ ਸਾਰੇ ਗਰੀਬਾਂ ਦੇ ਦੁੱਖਾਂ ਨੂੰ ਮਾਰਨ ਭੰਜ ਦਿੱਤਾ ਤੇ ਸਾਰੇ ਸੁਖ ਆਤਮ ਨੰਦ ਸਮੇਤ ਲੱਭ ਲਏ ਉਹਨਾਂ ਨੇ। ਬਹੁ ਨਾਨਕ ਦਿਨ ਰਹਿਣ ਤੇ ਆਵੋ, ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਇਹ ਭਾਈ ਰਾਤ ਦਿਨ ਉਸ ਪਰਮੇਸ਼ਰ ਨੂੰ ਧਿਆਨਾ ਕਰੋ, ਮਾਰਕਾ ਦੀ ਸਗਲ ਉਪਾਧੇ ਧਿਆਉਂਦੇ ਹੈ, ਉਹਨਾਂ ਦੀਆਂ ਸਾਰੀਆਂ ਉਪਾਧੀਆਂ ਪ੍ਰੇਤ ਪੀੜਾ ਆਦਿਕ ਆਦਿ ਮਨ ਦੇ ਆਸਰੇ ਕਾਮ ਆਦਿਕ ਵਿਆਦੀ ਸਰੀਰ ਦੇ ਆਸਰੇ ਵਾਹ ਪਿਤਾ ਆਦਿਕ ਆਦਿਕ ਉਪਾਧੀ ਕਿਸੇ ਨਾਲ ਦਾਨ ਸੋਟਾ ਪ੍ਰੇਤ ਪੀੜਾ ਆਦਿਕ ਇਹ ਸਾਰੀਆਂ ਮਾਰ ਕੇ ਮਾਰੇ ਉਪਾਧੀਆਂ ਕੱਢ ਦਿੱਤੀਆਂ ਅੰਦਰੋਂ ਇਹ ਜਪਿਓ ਰੱਬ ਨੇ ਪਰਮੇਸ਼ਰ ਨੂੰ ਧਿਆਓ ਜਿਸ ਦੀ ਕਿਰਪਾ ਹੋਈ ਹੈ, ਇਹ ਜਪਿਓ ਭਾਈ ਪੁਰਖ ਵਿਧਾਤੇ, ਇਸ ਪ੍ਰਕਾਰ ਹੈ ਭਾਈ ਜੋ ਕਰਮਾਂ ਅਨੁਸਾਰ ਫਲ ਪ੍ਰਦਾਤਾ ਪਰਮੇਸ਼ਰ
ओदे तां जपना करियो भयो कृपाल दीन दुख भंजन जिन्हां दे कोई गरीबां दे दुख मेटण वाला कृपालू होया है जन्म मरण दुख लाथे उन्हां दे जन्म मरण दे जिहड़े दुख सी ओह सारे लह गए निवृत हो गए असीं महाराज कृपा कीती रहाओ दूजा ये दूसरे रहाओ विच उतर दिता है कि परमेश्वर दा इउं जाप करके सुखी होईदा है आसा महला पांजवा निमुख काम स्वाद कारण होर मारा साफ सिक्ख्या दिंदे इंदे पियत हरा आया तेरा सोधन नेड़े आया फरमाउंदे हन निमुख काम स्वाद कारण ओह चीज निमुख मात्र काम दे दिशे दे भोगण दे स्वाद कारण वास्ते बहुत दिन से दुख पाव है करोड़ा दिन जिंदगियां गर्भ ची भरदा रहना नरक की पिया सड़दा रहना करोड़ा दिन जिंदगी दुख पाना पैंदा है तेरे नाई थोड़े मात्र विषय के भोगन के स्वाद च फस के पलंग खट लेना मोहत रंग मान है कभी जाग भी करी स्पर्श मात्र जी का सुख है ऐसे विषय के रंग आनंद मान लेना है फिर बहुत बहुत पछतावा फिर बार बार पछतावा ही करदा रहना है तेरा पछतावा सोग मिलदा ही नहीं है अंधे केत हर हर राया ये अंधे अज्ञानिया चेतने जोग जो हरी राजा परमेश्वर है उस चेते कर तेरा सूदन नेड़े आया तेरा दिन जिस दिन तो तू डरदा जे कहे मर जावे तां कहना तू मर जा मैं क्यों मरा ओ मौत दा दिन जी तू सुनना ही नहीं चाहुंदा है भावे जीवना झूठा ही है पर जे कोई कहे जीवंदा रहे बड़ा खुश होना ओ दिन मौत वाला दिन तेरा नेड़े ही आ गया है रहाओ पलक दृश्य देख भूलो पलक दृश्य देख भूलो दृष्टि दे नाल पलक मात्र सोहने रूप नूं वेख के बगाने सूरत देखना भूल गवारा मिथन मुहारा झूठ पछारा सोहनिया शकलां वेख के ना भुल हे पुरख तो इस प्रकार पलक मात्र जो दृष्टि तक के तेरे वाल तकिया ना खुशी नाल तू झाती भुल गया उसे वेले आत नीम को तू मरे जरा विषय का सुख है विश्वाबका वेख के भुल जाना है पुरानी स्त्रियों रूप नू वेख के भुल जाना है पलक मात्र दृष्टि मात्र स्पर्श मात्र जिसकी आजू है ये तो यो है जो अक कोई खा ले ओनू अक चढ़ जाता है जिमें निम के फल कौड़े होंगे इस प्रकार तूंबा हों तूंबे जड़े होंगे भी कौड़े होंगे इन्हें विषय जो अक भी नहीं आई हैं निम भी नहीं आई हैं तूंबे भी नहीं आई हैं अक भी नहीं आई कौड़ी बाणी बोल दे तरक वाली निम भी नहीं आई जो सुख होंगे तो निम भी नहीं आई विषय सुख दे तो तूंबे भी नहीं आई इन्हों विकारा की संगत है अक भी नहीं आई लब है निम भी नहीं आई क्रोध के बचन होंगे तूंबे भी नहीं आई जेड़े विषय के भोग होने से नाशवंत जैसा संग दिखिया रख्यो है रे चौथा दृष्टान देंदे हैं जिमें अक खा के आदमी अक चढ़ जाता है जिमें निम खाण वाले का मूह कौड़ा हो जाता है जिमें तूंबे दे ताई खाण वाले नू अंदरों लहू लग जांदा है इसे प्रकार जैसा संग तुसी अरसों है रे सप्पां दे नाल कोई संग करे दुध पियाई जावे उन्हें डांगी मारना है इसे प्रकार विषयां दा संगत सप्प दी संगत दी न्याई है लै तो ही एहो पार ग्रह हो जिहड़ा पराए घरां दे मालक बनिया फिरदा है कि पराईयां स्त्रियां मेरियां ही हैं हंकार करदा है इस तरह पराया घर की हालत है अत्यंत बड़े बड़े बली जेड़े वह मारे जाते हैं क्रीचक जेड़ा सी वह भीम सैन ने घुमियार के चक वांगू सारे अंग तोड़ के वे पेट की पाते सी अही जी हालत होंगी है पराए घर की हालत जेड़े भोगण वाले पुरख है उन्हें बड़ी भारी दुर्दशा होंगी है कंगी घर जी ने वचन किए हैं अब कहारी थी जान भोग पर सो कर ही और अंत सुन की मृत हाथ मेडी के मर बाली चतराई करदा हुशियार बनता पराए घर जरा तकदा अंत नु साल सिंह जी कुत्ते की मौत मरदा है
ਤੇ ਲੇਡੀ ਕੈਰਾਂ ਦੇ ਹੱਥੋਂ ਮਰ ਜਾਂਦਾ ਐਸਾ ਪੁਰਖ ਸੱਪ ਦੀ ਸੰਗਤ ਕਰਨ ਵਾਲਾ ਸੱਪ ਨੂੰ ਡੰਗ ਹੀ ਮਾਰਨਾ ਹੈ। ਬੈਰੀ ਕਾਰਨ ਪਾਪ ਕਰਤਾ ਸਪੇਲਾ ਨੂੰ ਪੁੱਛਿਆ, ਉਹ ਸੱਪ ਵਾਲੇ ਕਹਿੰਦੇ, ਸੱਪਾਂ ਵਾਲੇ ਕਹਿੰਦੇ ਸੱਪ ਧੀਦਾ ਨੀ, ਭਾਵੇਂ ਕਿੰਨਾ ਇਹਦੇ ਨਾਲ ਪਿਆਰ ਕਰੀਏ, ਦੰਦ ਦੁੰਦ ਖੱਟੇ ਕਰਕੇ ਅਸੀਂ ਇਹਨੂੰ ਫੜੀ ਰੱਖਦੇ ਹਾਂ, ਪਰ ਜਦੋਂ ਇਹਦੇ ਫੇਰ ਜ਼ਹਿਰ ਦਾ ਫੈਲੀ ਹੁੰਦੀ ਉਹਨੇ ਡੰਗ ਮਾਰਦਾ। ਇਸ ਪ੍ਰਕਾਰ ਪਰਾਏ ਘਰਾਂ ਦਾ ਪੁੱਛਣਾ ਹੈ। ਬੈਰੀ ਕਾਰਨ ਪਾਪ ਕਰਤਾ ਮਹਾਰਾਜ ਕਹਿੰਦੇ, ਬੈਰੀ ਦੇ ਕੰਮ ਕਰੋ ਲੋਭ ਮੋਹ ਹੰਕਾਰ ਹੈ, ਉਹਨਾਂ ਦੀ ਜੇ ਸੁਖ ਭੋਗਣ ਵਾਸਤੇ ਤੂੰ ਪਾਪ ਕਰਦਾ ਹੈ। ਵਸ ਰਹੀ ਅਮਾਨਾ ਤੇਰੀ ਵਸਤੂ ਸੀ ਅਮਨਾ ਮਾਂ ਰਹੇਗੀ, ਤੀਨ ਸ਼ੇਰ ਕਾ ਬਿਹਾਰੀ ਮਹਿਮਾਨ ਅਗਰ ਵਸਤੂ ਪਾਸ ਅਮਾਨ, ਤਿੰਨ ਸ਼ੇਰ ਤੇਰਾ ਬਿਹਾਰੀ ਦਾ ਪ੍ਰਾਹੁਣਾ ਹੈ ਤੂੰ ਕੱਚੇ ਹੈ, ਇਹ ਬਾਕੀ ਤੇਰੀ ਅਮਾਨ ਕੀ ਹੈ, ਸਾਰੀਆਂ ਚੀਜ਼ਾਂ ਪਈਆਂ। ਇਸ ਪ੍ਰਕਾਰ ਜਿਹੜੀ ਅਮਨ ਅਮਾਨ ਵਸਤੂ ਸਾਬਤ ਵੀ ਪਈ ਰਹੀ, ਉਸੇ ਪ੍ਰਕਾਰ ਆਤਮਾਨੰਦ ਨੂੰ ਤੂੰ ਪ੍ਰਾਪਤ ਨਾ ਕਰ ਸਕਿਆ, ਖਾਲੀ ਰਹਿ ਗਿਆ। ਅਮਾਨ ਤੂੰ ਜਿਵੇਂ ਕਿਸੇ ਗੁੱਚ ਵੀ ਪਈ ਰਹਿ ਜਾਵੇ, ਐਂ ਪਈ ਰਹਿ ਗਈ, ਉਹ ਪ੍ਰਾਪਤ ਨਾ ਪਾ ਸਕਿਆ ਤੂੰ। ਛੋੜ ਜਾਹੇ ਤੂੰ ਹੀ ਸਿਓ ਸੰਗੀ, ਜਿਹੜੇ ਪਦਾਰਥਾਂ ਨੂੰ ਛੱਡ ਜਾਣਾ ਹੈ, ਜਿਨ੍ਹਾਂ ਸੰਬੰਧੀਆਂ ਨੂੰ ਛੱਡ ਜਾਣਾ, ਉਹਨਾਂ ਦਾ ਸਾਥੀ ਬਣ ਰਿਹਾ ਹੈ। ਸੱਜਣ ਕਿਉਂ ਬੈਰਾਨ, ਜਿਹੜੇ ਤੇਰੇ ਸੱਜਣ ਹਨ, ਸਤ ਸੰਤੋਖ ਦਇਆ ਧਰਮ ਸੰਤ ਮਹਾਤਮਾ, ਉਹਨਾਂ ਨਾਲ ਬਰਾਨ ਬਰਾਨਾ ਦੁਕਾਨਾ ਹੋਇਆ ਫਿਰਦਾ ਹੈ। ਸਗਲ ਸੰਸਾਰ ਇਹ ਹੈ ਬਿਧ ਵਿਆਪੀ, ਇੱਕ ਵੀ ਕੀ ਗੱਲ ਹੈ, ਸਾਰਾ ਸੰਸਾਰ ਹੀ ਮਾਰੇ ਕਹਿੰਦੇ, ਇਸ ਪ੍ਰਕਾਰ ਦੀ ਵਿਧੀ ਚ ਲੱਗ ਰਿਹਾ ਹੈ। ਉਭਰੇ ਜਿਸ ਗੁਰ ਪੂਰਾ, ਬਚਾਓ ਉਸਦਾ ਹੋਇਆ ਜਿਹਨੂੰ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਮਿਲੇ, ਗੁਰੂ ਨਾਨਕ ਦੇਵ ਜੀ ਕਹੋ, ਨਾਨਕ ਭਗ ਸਾਗਰ ਕਰੇ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਉਹ ਸੰਸਾਰ ਸਮੁੰਦਰ ਤੋਂ ਭਾਈ ਕਰ ਗਿਆ ਹੈ, ਇਹ ਪੁਨੀਤ ਸਰੀਰਾ, ਉਹਨਾਂ ਦੀ ਸੰਗਤ ਕਰਨ ਵਾਲੇ ਹੋਰ ਸਰੀਰ ਜਗਿਆਸਮਾ ਦੇ ਪਵਿੱਤਰ ਹੋ ਗਏ, ਮਨ ਮਨ ਠੀਕ ਕਰਕੇ ਪਵਿੱਤਰ ਹੋ ਗਏ। ਆਸਾ ਮਹੱਲਾ ਪੰਜਵਾ, ਦੁੱਖ ਦੇ ਸੂਪ ਕਮਾਨੋ ਸੂਈ ਤੋਂ ਦੇਖਿਓ। ਇਹ ਜੀਵ ਲੋਕ ਲੋਕਾਂ ਤੋਂ ਕਮਾਉਂਦਾ ਹੈ, ਪਰ ਅਣਖ ਪੜਦੇ ਨਾ ਕਮਾਵੇ ਵਕਾਰ, ਫਿਲਮਾਂ ਪ੍ਰਗਟ ਹੋਏ ਸੰਸਾਰ, ਲੋਕੇ ਚੋਰੀਆਂ ਜਾਰੀਆਂ ਛੱਡੀਆਂ ਕਰਦਾ, ਪਰ ਤੂੰ ਪਰਮੇਸ਼ਰੇ ਦੀ ਕਰਤੂਤ ਨੂੰ ਸਾਰੀ ਨੂੰ ਵੇਖ ਲਿਆ ਹੈ। ਮੂੜ ਮੁਗਧ ਮੁਕਰਾਨੀ, ਹਾਲਤ ਬਣੀ ਹੈ, ਜਿਸ ਹਾਕਮ ਨੇ ਡੰਡ ਦੇਣਾ ਹੋਵੇ ਉਹ ਕੋਲੇ ਖੜਾ ਹੋਵੇ, ਜਿਹੜੇ ਆਦਮੀਆਂ ਦੰਗ ਨਹੀਂ ਦੇਣਾ ਉਹਨਾਂ ਤੋਂ ਮੁਕਰਦਾ ਫਿਰੇ, ਕਿਉਂ ਅੰਤਰਗਾਮੀ ਤੂੰ ਤਾਂ ਸਭ ਕੁਛ ਵੇਖਿਆ ਹੈ, ਕਿਸੇ ਦੀ ਲੁਕਵੀਂ ਗੱਲ ਨਹੀਂ ਰਹਿਣ ਦਿੱਤੀ, ਸਾਰਿਆਂ ਦੀ ਤੈਨੂੰ ਸਭ ਹੈ, ਪਰ ਐਸਾ ਮੂਰਖ ਵਿਵਹਾਰਾਂ ਕਰਕੇ ਮੁਗਧ ਹੈ ਪਰਮਾਰਥ ਵੱਲੋਂ ਸ਼ਾਸਤਰ ਗਿਆਨ ਵੱਲੋਂ, ਫਿਰ ਵੀ ਮੁਕਰ ਹੀ ਜਾਂਦਾ ਕਿ ਮੈਂ ਤਾਂ ਨਹੀਂ ਜੀ ਗੁਨਾਹ ਕੀਤੇ, ਇਹ ਤੂੰ ਅੰਤਰਗਾਮੀ ਵੇਖਦਾ ਹੈ, ਇਹ ਫਿਰ ਮੁਕਰ ਪੈਂਦਾ ਹੈ। ਆਪ ਕਮਾਨੇ ਤੌਲੇ ਬਾਂਧੇ, ਆਪ ਹੀ ਅਹੰਕਾਰ ਦੇ ਨਾਲ ਕਮਾਈ ਕੀਤੀ ਭੈੜੇ ਕਰਮਾਂ ਦੀ, ਉਹਨਾਂ ਨੂੰ ਲੈ ਕੇ ਇਹਦੇ ਕਰਮਾਂ ਨੇ ਜਿਹੜੇ ਕੀਤੇ ਸੀ ਉਹ ਹੀ ਉਹਨਾਂ ਨੂੰ ਫਾਹੇ ਪੈ ਗਏ, ਲੈ ਕੇ ਜੀਵੇ ਤਾਈ ਬੰਨ ਲਿਆ, ਕੈਦੀ ਕਰ ਲਿਆ। ਫਿਰ ਪਾਛਾ ਪਛਤਾਨੀ, ਮਗਰੋਂ ਫਿਰ ਪਛਤਾਪ ਕਰਦਾ, ਪਿੱਛੋਂ ਪਛਤਾਇਆ ਕੀ ਬਣਦਾ ਹੈ। ਪ੍ਰਭ ਮੇਰੇ ਸਭ ਵਿਧ ਆਗਿਆ ਜਾਨੀ, ਇਹ ਮੇਰੇ ਪ੍ਰਭੂ ਤਾਂ ਸਾਰੀ ਵਿਧੀ ਪਹਿਲਾਂ ਹੀ ਜਾਣਦਾ ਹੈ, ਜਿਹੜੀ ਹਾਲਤ ਇਹਨਾਂ ਜੀਆਂ ਦੀ। ਭਰਮ ਕੇ ਮੂਸੇ ਤੂੰ ਰਾਸਤ ਪਰਦਾ, ਤੂੰ ਭਰਮ ਦਾ ਲੁਕਿਆ ਹੋਇਆ ਹੈ, ਤੂੰ ਪਰਮੇਸ਼ਰ ਵੱਲੋਂ ਪਰਦਾ ਪੋਸ਼ੀ ਰੱਖਣੀ ਚਾਹੁੰਦਾ ਜੀ, ਅੰਤਰਗਾਮੀ ਹੈ ਜੀ ਕੀ ਮਾਨੀ, ਪਿੱਛੋਂ ਜਦੋਂ ਤੇਰੇ ਸਰੀਰ ਦਾ ਅੰਤ ਹੋ ਗਿਆ ਉਦੋਂ ਜੀਵ ਦੀ ਕੀ ਮੰਨੀ ਜਾਊਗੀ, ਜਿਹੋ ਜੀ ਕਰਤੂਤ ਹੈ ਉਹ ਹਜੇ ਤੈਨੂੰ ਕਰਮ ਦਾ ਫਲ ਦੇਣਾ ਪਵੇ, ਭੋਗਣਾ ਪਵੇਗਾ। ਰਹਾਓ ਜਿਤ ਜਿਤ ਲਾਏ ਤੇ ਤਿਤ ਲਾਗੇ, ਜਿਤ ਜਿਤ ਲਾਏ ਤੇ ਜਿਹੀ ਇਸ ਪਾਸੇ ਹੈ ਪਰਮੇਸ਼ਰ, ਇਹ ਮਾਇਆ ਦੇ ਮੋਹ ਚ ਜੀਵ ਲੱਗੇ ਹੋਏ ਸੀ, ਉਸ ਪਾਸੇ ਮਾਇਆ ਦੇ ਮੋਹਿਆ ਹੋਣੂ, ਮਾਇਆ ਨੇ ਵਕਾਰਾਂ ਨੂੰ ਪ੍ਰੇਰ ਕੇ ਜਿਸ ਪਾਸੇ ਲਾਇਆ ਉਸ ਪਾਸੇ ਲੱਗੇ ਹਨ। ਕਿਆ ਤੂੰ ਕਰੇ ਪਰਾਨੀ, ਇਹ ਪੁਰਾਣੀ ਵਕਾਰਾਂ ਦੇ ਤਿੰਨਾਂ ਗੁਣਾਂ ਦੇ ਅਧੀਨ ਹੋ ਗਏ, ਇਹ ਕੋਈ ਵਿਚਾਰੇ ਕੀ ਆਪਦੀ ਰੱਖਿਆ ਕਰ ਸਕਦੇ ਹੈ। ਮਹਾਰਾਜ ਸੱਚੇ ਪਾਤਸ਼ਾਹ ਜਿਸ ਪਾਸੇ ਇਹ ਪੂਰਵਲੇ ਕਰਮਾਂ ਦੇ ਪ੍ਰੇਰ ਕੇ ਲੱਗੇ ਸੰਸਕਾਰਾਂ ਕਰਕੇ ਲਾਏ ਹੈ, ਉਸ ਪਾਸੇ
आपके कर्मा की गति सारे जी लग रहे भक्त लय हो क्या क्यों कराए पराए पुरानी कर्मा भी मारे ना तो कई बेचारे की कर सकते है पतंत्र हो गए हम कर्मा के भोगन के ये आपका छुटकारा किवें कर सकते हम भक्त लय हो पार ब्रह्म स्वामी सजे पाप क्या पापा पुना तो पार हो ते ब्रह्म व्यापक हो सर्व के मालिक हो कृपा करके बख्श लो आप नानक सतगुरबानी हमारे जीव छुट सकते बिघना तो पापा तो सतगुरु नानक देव जी कहते सैकड़े बारिया आप तो सदा सदा कुरबान बलिहार जाइए आसा महला पंजवा अपने सेवक की आपे रख साध संगत जी सतगुरु अंतरजामी श्री गुरु अर्जुन देव महाराज साहब जी वाहिगुरु का दीन दयाल बिरद कहते हैं अपने सेवक की आपे रख जो महाराज साहब के आदमी सेवक है उन्हें भी मेरा वाहिगुरु आप ही रखा कर रहा है आपे नाम जपावे आपके प्यारे नु नाम भी आप ही जपाउंदा है जिस प्रकार साहब संगत जी कबीर साहब जी महाराज साहब के सिमरन में जुड़े हुए बैठे सन बड़ी गरीबी घर विच सी घर च एक वक्त प्रसाद छकन मिलता सी तो अच नहीं यही भी हालत सी उस वे ईर खालू लोगों ने बार चिट्ठिया पातिया कबीर के घर विच जंग है उस वे साहब संगत जी सारा दे जमात तुरी आदियां सिंगे बजदे आंदे है तो कबीर साहब जी बार बैठे पूछे किधर नू जाने हो कहते तेनों नहीं पता कबीर के घर की जंग है उसे जा रहे हाँ कबीर साहब कहने लगा चंगा आपे महाराज सामभ गए उस वे महाराज साहब ने कबीर का रूप धार लिया दो रूप धार के महाराज साहब जी ने सारिया सारा जमात सामभ लिया सबना मठियाईया बरतानिया शुरू कीतिया सत दिन सारा किसी न जानना पैने जिन्हें आए सन सबना पूर्ण मठियाई ने तिरवत किया जाद्या के गड्ढे लद के नाल भर दिते तो फिर उस वक्त कबीर साहब के पास महाराज आए कहते जग का संपूर्ण हो गया हम तुम जाओ घर इतने कहू बैठे हो उस वे साहब संगत जी कबीर साहब सच्चे पातशाह जी ने इस प्रकार जग संपूर्ण किया महाराज ने तो आप फरमाते ने आपके सेवकों की आप ही रखता आप ही आपके प्यारे नाम जपा है जह जह काज किरत सेवक की जिवें काज पै गया सी ना कम जग संपूर्ण करन दा इह सेवक दा कबीर साहब का जग आप अंतरजामी जाके पूरा किया कबीर नू लोग बधाइया देन लगे आके पुछन लगे तो कबीर साहब जी ने उस वेले कहा कि हे भाई ना हम किया ना करेंगे ना कर सके शरीर क्या जानो पिछड़ किया पयो कबीर शरीर ना मैं कि जन किया है तो ना पिछे कर सकते सी ना अंदर अगे न कर सकेंगे तो क्या जानो पिछड़ किया असं की जानिए जो कुछ किया परमेश्वर ने किया है पयो कबीर कबीर मेरा नाम भी कबीर मान रखता सी ओदा नाम भी कबीर बड़ा है परमेश्वर का सारसी से इस करके कबीर कबीर ना हो गया मैं तो किसने किया इस प्रकार जिथे जिथे भी कोई कम पैंदा है जो कबीर साहब का जग संपूर्ण कर महाराज साहब ने आप ही किया जैसे काज किरत सेवक की जिथे जिथे कम पवे कोई सेवक ला नामदेव की छपरी सके पाठन बेदी मन के बेदी प्रीत मंजूरी मांगा जाओ कोई शान सवाया हो आप छपरी बनी ये सेवक भी कोई किरत करनी हो जिन्हें नामदेव की छपरी बनना की इस प्रकार साहब संगत जी जिन्हें मेरिया गवं चारना कीतिया हल्क हटिया सारे कम प्यारे मोड़े सब कुछ धमे का किया इस प्रकार सेवकों की किरत कर रहा है जिन्हें नरसी का कार्य जोड़ा सी सच्चे पातशाह जी ने ये पुत्र का विह सी उस वे जी कुर्मी सी उसने गर्म पानी देता इसने नाम जो उच्चारण किया पानी ठंडा हो गया स्नान कर लिया नरसी भगत ने तो फिर जन देवत्या भी भगवान लेके आ गए इस प्रकार कार्य पूरा किया नरसी भगत के पुत्र के विह किरत की इस प्रकार साहब संगत जी
ਕਬੀਰ ਸਾਹਿਬ ਦੀ ਖੇਤ ਸੱਚੇ ਪਾਤਸ਼ਾਹ ਜੀ ਬਾਹਰ ਬੈਲ ਦੇਣ ਘਰ ਆਈ, ਇਹਦੀ ਖੇਤ ਨਿਭਾਈ ਸੀ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਜਹ ਜਹ ਕਾਜ ਕਿਰਤ ਸੇਵਕ, ਜਿੱਥੇ ਜਿੱਥੇ ਕਾਜ ਬ੍ਰਹਮ ਗਿਆਨ ਦਾ ਕੰਮ ਪੈਂਦਾ ਸੇਵਕਾਂ ਨੂੰ, ਕਿਰਤ ਪੈਂਦੀ ਹੈ ਸੇਵਕਾਂ ਦੀ ਰੱਖਿਆ ਕਰਨ ਦੀ। ਜਿਵੇਂ ਕਬੀਰ ਜੀ ਦਾ ਮਹਾਰਾਜ ਸਾਹਿਬ ਜੀ ਨੇ ਗੰਗਾ ਚ ਡੁੱਬਦੇ ਹੋਏ ਨੂੰ ਬਿਜਲੀ ਬਾਂਧ ਕਰ ਖੜੇ ਕਬੀਰ, ਉਸ ਵੇਲੇ ਇਹ ਲੋਬੀ ਜਿਹੜਾ ਸੀਗਾ ਸਿਕੰਦਰ, ਇਹਨੂੰ ਡੋਬਣਾ ਚਾਹੁੰਦਾ ਸੀ। ਗੰਗਾ ਦੀ ਲਹਿਰ ਮੇਰੀ ਟੁੱਟੀ ਜ਼ਮੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਇਹ ਕੋਈ ਕੰਮ ਕਰਨਾ ਹੋਵੇ ਜਾਂ ਜਿਵੇਂ ਰਵਿਦਾਸ ਭਗਤ ਜੀ ਚਲਾ ਦੇ ਤਾਂ ਹੀ ਤਾਰ ਦਿੱਤਾ ਸੀ ਮਹਾਰਾਜ ਸਾਹਿਬ ਨੇ ਕਾਸ਼ੀ ਦੇ ਵਿੱਚ। ਇਸ ਪ੍ਰਕਾਰ ਕੇ ਕੰਮ ਸੇਵਕ ਦਾ ਹੋਵੇ, ਜਿਸ ਪ੍ਰਕਾਰ ਬਾਬਾ ਕਰਮ ਸਿੰਘ ਦੀ ਹੋਤੀ ਵਾਲਿਆ ਸਾਂ, ਦਸਵੇਂ ਪਾਤਸ਼ਾਹ ਨੇ ਆਪ ਪਹਿਰਾ ਦਿੱਤਾ ਸੀ। ਜਦੋਂ ਪਹਿਰੇ ਤੇ ਆਏ ਪੁੱਛਿਆ ਵੀ ਮੈਂ ਗੈਰ ਹਾਜ਼ਰ ਹੋਵਾਂਗਾ, ਕਹਿਣ ਲੱਗੇ ਤੁਸੀਂ ਮੇਰੇ ਨਾਲ ਸੱਜੇ ਪਾਸੇ ਪਹਿਰਾ ਤਾਂ ਸਿਪਾਹੀ ਨੂੰ ਕਿਹਾ, ਉਸ ਵੇਲੇ ਕਹਿਣ ਲੱਗੇ ਫਿਰ ਜਿਵੇਂ ਮੇਰਾ ਪਹਿਰਾ ਤਾਂ ਮੈਂ ਉਹਦੀ ਨੌਕਰੀ ਕਰੂੰ। ਉਦੋਂ ਬਾਅਦ ਨੌਕਰੀ ਬਾਬਾ ਕਰਮ ਸਿੰਘ ਛੱਡ ਦਿੱਤੀ ਹੋਤੀ ਵਾਲਿਆਂ ਨੇ, ਅੰਗਰੇਜ਼ ਨੂੰ 6 ਮਹੀਨੇ ਨਾ ਕੱਟਿਆ ਨੀ। ਕਹਿਣ ਲੱਗੇ ਤੂੰ ਤੇਰਾ ਪਹਿਰਾ ਮਾਫ਼ ਹੈ। ਇਹ ਕਹਿਣ ਲੱਗੇ ਮੇਰਾ ਨਾਂ ਹੀ ਹੋਈ ਨੀ। ਜਦੋਂ ਵੇਖਿਆ 6 ਮਹੀਨੇ ਬਾਅਦ ਦਫ਼ਤਰ ਤੋਂ ਨਾਂ ਹੀ ਨਾ ਨਿਕਲਿਆ, ਫਿਰ ਉਸ ਵੇਲੇ ਉੱਥੇ ਹੀ ਬੈਠ ਕੇ ਸਿਮਰਨ ਕਰਨ ਲੱਗ ਗਏ ਸੀ। ਇਸ ਪ੍ਰਕਾਰ ਜਿਵੇਂ ਪਹਿਰੇ ਦਾ ਵੀ ਕੰਮ ਮਹਾਰਾਜ ਸਾਹਿਬ ਕਰਦੇ ਹੈ, ਉਹ ਸੇਵਕਾਂ ਦੀ ਜਿੱਥੇ ਕੋਈ ਕਿਰਤ ਪਵੇ ਅੰਤਰਜਾਮੀ ਉੱਠ ਕਰਕੇ ਦੌੜਦੇ ਹਨ, ਆਪਦੇ ਸੇਵਕਾਂ ਦਾ ਕਾਰਜ ਪੂਰਾ ਕਰਦੇ ਹਨ। ਨਿਕਟੀ ਹੋਏ ਦਿਖਾਵੇ, ਇਸ ਪ੍ਰਕਾਰ ਅੰਤਰਜਾਮੀ ਜੋ ਸੱਚੇ ਪਾਤਸ਼ਾਹ ਦੇ ਸੇਵਕ ਬਣੇ ਹੈ, ਉਹ ਨਿਕਟਵਰਤੀ ਹੋ ਕੇ ਦਿਖਾਉਂਦੇ ਹੈ। ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਹੋ ਕੇ ਪ੍ਰਗਟ ਹੋ ਕੇ ਦਿਖਾਉਂਦੇ ਹੈ, ਨਿਕਟਵਰਤੀ ਹੋ ਕੇ। ਜਿਸ ਪ੍ਰਕਾਰ ਨਾਮਦੇਵ ਨੂੰ ਡੇਰਾ ਫੇਰ ਕੇ ਫੇਰ ਡੇਰਾ ਰੱਖਿਆ ਨੇ, ਇਸ ਪ੍ਰਕਾਰ ਡੇਰਾ ਫੇਰ ਕੇ ਨੇੜੇ ਹੋ ਕੇ ਦਰਸ਼ਨ ਦਿਖਾਏ, ਇਸ ਪ੍ਰਕਾਰ ਮਹਾਰਾਜ ਸਾਹਿਬ ਨਿਕਟਵਰਤੀ ਹੋ ਕੇ ਉਹਨਾਂ ਪਿਆਰਿਆਂ ਸੇਵਕਾਂ ਦੇ ਸਾਰਿਆਂ ਕਾਰਜਾਂ ਨੂੰ ਪੂਰੇ ਕਰਨ ਵਾਲੇ ਹੋ ਕੇ ਆਪਣਾ ਆਪ ਪ੍ਰਗਟ ਕਰਕੇ ਵਿਖਾਉਂਦੇ ਹਨ। ਜੋ ਜੋ ਕਹਿ ਠਾਕੁਰ ਕਹਿ ਸੇਵਕ, ਜੋ ਜੋ ਠਾਕੁਰ ਦੇ ਪਾਸ ਸੇਵਕ ਪ੍ਰੇਮੀ ਬੇਨਤੀ ਕਰਦੇ ਹਨ, ਤਤਕਾਲ ਹੋਏ ਆਵੇ। ਉਹ ਕਾਰਜਾਂ ਨੂੰ ਕਰਨ ਵਾਸਤੇ ਝਾਤੀ ਉਸੇ ਤਰ੍ਹਾਂ ਦੇ ਜਿਵੇਂ ਸਤਿਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਦੇ ਤਾਂ ਹੀ ਸਾਰਿਆਂ ਨੂੰ ਲੁਕਿਆਂ ਦੇ ਤਾਂ ਹੀ ਝਾਤੀ ਪਕੜ ਲਿਆਂਦਾ ਸੀ, 84 ਦਿਨਾਂ ਧਾਰ ਕੇ ਮਹਾਰਾਜ ਪਕੜ ਲਿਆਏ ਸੀ। ਇਸੇ ਪ੍ਰਕਾਰ ਮਹਾਰਾਜ ਸਾਹਿਬ ਜੀ ਜਿੱਥੇ ਜਿੱਥੇ ਵੀ ਕਦੇ ਲੋੜ ਪੈਂਦੀ, ਨਵੇਂ ਪਾਤਸ਼ਾਹ ਜਿਵੇਂ ਸੇਵਕ ਦੋ ਸਨ, ਉਹ ਚਾਹੁੰਦੇ ਸਨ ਮੇਰੇ ਘਰ ਆਉਣ, ਦੂਏ ਚਾਹੁੰਦੇ ਸੀ ਮਹਾਰਾਜ ਦੋ ਰੂਪ ਧਾਰ ਕੇ ਨਵੇਂ ਪਾਤਸ਼ਾਹ ਨੇ ਉਹਨਾਂ ਨੂੰ ਯਾਦ ਦਰਸ਼ਨ ਦਿੱਤੇ। ਇਸੇ ਪ੍ਰਕਾਰ ਜਿੱਥੇ ਜਿੱਥੇ ਵੀ ਕੋਈ ਸੇਵਕ ਠਾਕੁਰ ਬੇਨਤੀ ਕਰਦਾ ਠਾਕੁਰ ਦੇ ਪਾਸ, ਤਤਕਾਲ ਉਸ ਕਾਰਜ ਨੂੰ ਪੂਰਾ ਕਰ ਆਉਂਦੇ ਹਨ। ਜਿਵੇਂ ਮਹਾਰਾਜ ਸਾਹਿਬ ਜੀ ਨੇ ਜਹਾਜ਼ ਮੰਨੇ ਲਾ ਤਾ ਸੀ, ਮਨ ਸੁਖ ਦਾ ਲਾਹੌਰ ਦੇ ਸ਼ਾਹੂਕਾਰ ਦਾ ਸੰਗਲਾ ਦੀਪ ਨੂੰ ਜਾਂਦੇ ਦਾ, ਸਤਿਗੁਰੂ ਨਾਨਕ ਦੇਵ ਜੀ ਨੇ 6ਵੇਂ ਪਾਤਸ਼ਾਹ ਭਾਈ ਸਾਈ ਦਾਸ ਕੋਲ ਡੋਲੀ, ਹਾੜ ਦੇ ਮਹੀਨੇ ਚ ਬਰਾਜੇ ਹੋਏ ਸਨ, ਤੇ ਸਤਿਗੁਰਾਂ ਦੇ ਕੇਸਾਂ ਚੋਂ ਪਾਣੀ ਨਿਕਲਣ ਲੱਗ ਗਿਆ। ਉਸ ਵੇਲੇ ਮਾਈ ਰਾਮੋ ਨੂੰ ਪੁੱਛਿਆ ਵੀ ਇਹ ਮੁੜਕਾ ਆ ਗਿਆ। ਸਾਈ ਦਾਸ ਕਹਿੰਦਾ ਭੋਲੀਏ ਗੁਰੂ ਸਾਹਿਬ, ਸਿੱਖ ਦਾ ਜਹਾਜ਼ ਮੰਨੇ ਲਾ ਰਹੇ, ਇਹ ਕੇਸਾਂ ਚੋਂ ਪਾਣੀ ਤਾਂ ਨਿਕਲਦਾ ਮੁੜਕਾ ਨੀ। ਸਤਿਗੁਰੂ ਸਾਹਿਬ ਕਹਿਣ ਲੱਗੇ ਸਾਈ ਦਾਸ ਤਾਂ ਸਾਡੀਆਂ ਗੰਨੀ ਗੱਲਾਂ ਸਮਝਣ ਲੱਗ ਗਿਆ। ਇਸ ਪ੍ਰਕਾਰ ਮਹਾਰਾਜ ਝਾਤੀ ਹੋ ਜਾਂਦੇ, ਜੋ ਵੀ ਕੋਈ ਲੋੜ ਪਵੇ ਉਹ ਸੇਵਕਾਂ ਦੇ ਕਾਰਜ ਪੂਰੇ ਕਰੇ ਹਨ। ਰਹਾਉ ਕਿਸ ਸੇਵਕ ਕਹਿ ਹਉ ਬਲਿਹਾਰੀ, ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਮਹਾਰਾਜ ਦੇ ਸੇਵਕ ਦੇ ਉੱਪਰੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ। ਜੋ ਆਪਣੇ ਪ੍ਰਭ ਭਾਵ, ਆਪਣੇ ਪ੍ਰਭੂ ਅਕਾਲ ਪੁਰਖ ਨੂੰ ਚੰਗਾ ਲੱਗਿਆ ਤਾਂ ਜਾਂਦਾ ਹੈ। ਜਿਸਕੀ ਸੋਏ ਸੁਣੀ ਮਨ ਹਰਿਆ, ਇਸ ਮਹਾਂਪੁਰਖ ਦੀ ਸੋਭਾ ਸੁਣ ਕੇ ਸਾਡਾ ਮਨ ਪ੍ਰਫੁੱਲਿਤ ਹੁੰਦਾ ਹੈ। ਜਿਸ ਨਾਨਕ ਪਰਖਣ ਆਵੇ, ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਦੇ ਤਾਂ ਹੀ ਪਰਸਨ ਮਿਲਣ ਵਾਸਤੇ ਅਸੀਂ ਆਉਂਦੇ ਹਾਂ, ਉਹਨੂੰ ਪੁੱਛਣ ਵਾਸਤੇ ਦੇਖਣ ਵਾਸਤੇ ਆਉਂਦੇ ਹਾਂ। ਉਹਦੀ ਸੋਭਾ ਸੁਣ ਕੇ ਵੀ ਮਨ ਹਰਾ ਹੁੰਦਾ ਹੈ, ਉਸ ਨੂੰ ਪਰਸਨ ਮਿਲਣ ਵਾਸਤੇ ਵੀ ਅਸੀਂ ਆਪ ਪ੍ਰਤੱਖ ਹੋ ਕੇ ਦਰਸ਼ਨ ਦਿੰਦੇ ਹਾਂ। ਇਹ ਹੈ ਸਤਿਗੁਰੂ ਸੱਚੇ ਪਾਤਸ਼ਾਹ ਦਾ ਪਿਆਰ ਸਾਧ ਸੰਗਤ ਦੀ ਸਿੱਖਾਂ ਦੇ ਨਾਲ, ਇਹੋ ਜਿਹਾ ਗੁਰਸਿੱਖੀ ਜੀਵਨ ਜਿਉਣਾ ਬਹੁਤ ਹੀ ਉੱਤਮ ਚੀਜ਼ ਹੈ। ਜਿਨ੍ਹਾਂ ਤੇ ਸਤਿਗੁਰੂ ਸਾਹਿਬ ਕਿਰਪਾ ਕਰਨ, ਉਹ ਇਸ ਪ੍ਰਕਾਰ ਕਈ ਸੇਵਕ ਬਣ ਕੇ
मानो मान मजे सो सेवक नाही, मानो मान तो रह तो के टहल करे। इको जी भावना करके कोई बुरा कही जे भला कही जावे, अपनी हंगता छड के जेड़ा गुरु घर की टहल कर रहा है सचे पातशाह इस प्रकार रखा कर रहे हैं। नेड़े होके उन्होंने आए हुए दर्शन विखाते हैं, सदा अंग संग हम सचे पातशाह जी एक ही हम समाप्त की कर रही है। जिस सेवक का हो बलिहारी जो अपने प्रभु पावे, इसकी सोई सुनी मन हरे, इस नानक पर सुनावे वाहिगुरु का खालसा। आशा घर ग्यार महला पंजवा इस ओंकार सतगुर प्रसाद, नदिया तीर दिखावा बहु बुद्ध सब संगो जी सरवीर की कृपा का सदका पहला मीसा के अंदर गंगा नगर से आके 15 दिन का प्रोग्राम रहा, उतों 15 दिन के प्रोग्राम तो भाई ढाल सिंह के नगर से, फिर 4 दिन का प्रोग्राम साहब सिंह जी बागड़िया रहा, बागड़िया के बाद 3 दिन समा के अंदर प्रोग्राम रहा है, उस तो मगरों छोटी कढ़ानी के अंदर आके 1 महीना संगत ने बहुत सारे श्री नंबर छकिया, तो कथा तो कीर्तन का प्रवाह 10 माघ तक साहब संगत जी चलता रहा है, 8 पोह संगत उत्थे आई सी। इस प्रकार साहब संगत जी 10 माघ तो ला के फिर खुली आल संगत आई है, खुली आल संगत ने तकरीबन 15 दिन का प्रोग्राम संतान कथा कीर्तन के राही लाल लिया है, अते खुली आल तो कल साहब संगत जी कुल दे विच संत मुकाम सिंह दे संगत दे प्यार लंगर कर रहा है, द्वार मेले करके उत्थे सतगुर की संगत पुजी है। कल शाम दे वक्त सतगुरु गोबिंद सिंह साहब महाराज जी आनंदपुर साहब जी धोरे भी कथा का प्रसंग संगत ने सुनिया, हूँ अज छापे के अंदर अमृत वेले की कथा दसगुरु सतगुरु सचे पातशाह जी की जो चली हुई कथा है, सह श्री जी ग्रंथ साहब जी की वो आप संगत आशा राज बैठ के सुन रहे हो। आशा घर ग्यार महला पंजवा इस ओंकार सतगुर प्रसाद, नदिया तीर्थ दिखावा बह बुद्ध वाहिगुरु परमेश्वर ओंकार सारिया का प्रकाश करो, सतगुरों की कृपा करके प्राप्त होंदा है। गरीब नवाज अंतरयामी पति पावन भगत विखल श्री गुरु अर्जुन देव महाराज साहब जी और जीव नाई सिक्षा दिंदे हुए दसते हैं, नदिया तीर्थ दिखावा बह बुद्ध गुरु तेरे ना तो नाती चंगा है, जब नद भेस बना वह बहुत जी जो तिरखा के टाइम बना है, जैसा है एक तैसा रे मेरे जिहा जहा है वैसा ही आप नहीं देख लै, जो पातशाह लिवास कर लगे नद कद मान नहीं कर रहा कि मैं पातशाह बन गया हूँ, जो संत का भेस कर लगे नद कद मान नहीं कर रहा मैं संत बन गया हूँ, ये तेरे में तो हर जीव नाती चंगा है, तेरी की हालत है अनक जोन भ्रम भ्रम पीतर जूना विच ऐसा तेन धर्म पिया है, बार बार जूना च कद कोई जून धार नहीं, 84 लाख जून च भरम जा रहा है, धर्म के अंदर पिया है, जिस जो जूनी आयो ते और जायो, जिस जो जून च आया है वो ची फस गए, उस जून ने अपने आप मन बैठा है, सुख है नाही परवेश, जीव तेरा सुख स्वरूप प्रवेश नहीं होंदा, तेनों नद ही चंगा है। इस प्रकार जो नद का विस्तार दिता है
ਇਹਨੇ ਇਸ਼ਕ ਨੂੰ ਦਰਸ਼ਨ ਜੋ ਸੁਣਾਉਂਦੇ ਹਨ ਪਹਿਲਾਂ ਪੜੋ ਨਦੀਆਂ ਭੇਸ ਦਿਖਾਵੇ ਬਹੁਤ ਦੁੱਧ ਜਿਸ ਪ੍ਰਕਾਰ ਈਸ਼ਰ ਨੇ ਬਾਜੀ ਗਰ ਜੈਸੇ ਬਾਜੀ ਪਾਈ ਨਾਨਾ ਰੂਪ ਦਿਖਲਾਈ ਇਸ ਨੂੰ ਆਪਣਾ ਗਿਆਨ ਨੂੰ ਭੁੱਲਦਾ ਉਹਦੇ ਅੰਦਰ ਨਿਤ ਗਿਆਨ ਹੈ ਨਿਤ ਪ੍ਰਗਟ ਹੈ ਨਿਤ ਮੁਕਤ ਰੂਪ ਹੈ ਅਤੇ ਧਰਮ ਸਜਾ ਸਵਰਾਜ ਸਰਵ ਸਰੇਵ ਗਿਆਨ ਇਹ ਗੁਣ ਉਹਦੇ ਈਸ਼ਰ ਦੇ ਅੰਦਰ ਸਿੱਧ ਮਾਇਆ ਉਪਾਧੀ ਹੋਣੇ ਕਰਕੇ ਰਹਿੰਦੇ ਹਨ ਇਸ ਪ੍ਰਕਾਰ ਨਤੂਆ ਜੋ ਈਸ਼ਰ ਹੈ ਉਹ ਬਹੁਤ ਹੀ ਭੁੱਖਾ ਨੂੰ ਕਦੇ ਕੋਈ ਵਿਕਾਰ ਧਾਰ ਲੈਂਦਾ ਕਦੇ ਕੋਈ ਕਰਮ ਕਰਦਾ ਹੈ ਭੇਸ ਬਹੁਤ ਸਾਰੇ ਵਿਖਾਉਂਦਾ ਹੈ ਜੈਸਾ ਹੈ ਉਹ ਤੈਸਾ ਨੂੰ ਆਪਣਾ ਗਿਆਨ ਨੀ ਕਦੇ ਭੁੱਲਦਾ ਜਿਹਾ ਜਿਹਾ ਹੈ ਨਾ ਈਸ਼ਵਰ ਉਹ ਬਾਜੀ ਪਾ ਕੇ ਵੀ ਵੈਸਾ ਹੀ ਹੈ ਇੱਕ ਰਸ ਰਹਿੰਦਾ ਆਪਦੇ ਸਰੂਪ ਗਿਆਨ ਵਿੱਚ ਅਣਕ ਜੋਨ ਭਰਮੇ ਭਰਮ ਚੀਤਰ ਵਿਦਿਆ ਹੋਏ ਕਰਕੇ ਤੇਰੇ ਅੰਦਰ ਆਦਿ ਅਲਪਗਤਾ ਅਲਪਗਤਾ ਕਰਕੇ ਤੂੰ ਅਨੇਕਾਂ ਜੀਵਨਾਂ ਵਿੱਚ ਭਰਮ ਚ ਪੈ ਕੇ ਧਰਮ ਦਾ ਰਿਹਾ ਹੈ ਧੜਕਦਾ ਆਇਆ ਹੈ ਸਹਿ ਨਾਹੀ ਪਰ ਵਿਚਾਰ ਮਤ ਈਸ਼ਰ ਦੇ ਤਾਈ ਆਪਣੇ ਸਰੂਪ ਦਾ ਆਨੰਦ ਹੈ ਕਿਉਂ ਤੇਰੇ ਤਾਈ ਆਪਣੇ ਸਿਰ ਸਰੂਪ ਦੇ ਵਿੱਚ ਪ੍ਰਵੇਸ਼ ਨਹੀਂ ਹੋਣਾ ਪਾਇਆ ਤਾਂ ਵਾਰ ਵਾਰ ਭਟਕਦਾ ਰਿਹਾ ਹੈ ਸਾਜਨ ਸੰਤ ਹਮਾਰੇ ਨੀਤਾ ਸਾਡੇ ਸੱਜਣ ਮਨ ਦੇ ਅਤੇ ਸੰਤ ਮਹਾਤਮਾ ਸ਼ਾਂਤ ਚਿੱਤ ਸਾਡੇ ਸੱਜਣ ਮਨ ਵਾਣੀ ਸਰੀਰ ਦੇ ਮਿੱਤਰ ਦਿਲ ਹਰ ਹਰ ਰਾਜਨ ਸੰਤ ਹਮਾਰੇ ਨੀਤਾ ਸਾਡੇ ਸੱਜਣ ਜਨ ਦਿਲ ਹਰ ਹਰ ਅਨੀਤਾ ਰੇ ਹਰ ਹਰ ਪਰਮੇਸ਼ਰ ਦੇ ਨਾਮ ਜਪਣ ਤੋਂ ਬਿਨਾਂ ਅਨਿਤ ਝੂਠੇ ਬਾਜ਼ਾਰ ਸਭ ਸਾਰੇ ਲੱਗ ਰਹੇ ਹੈ ਇਹ ਨਿਤ ਨਹੀਂ ਰਹਿਣੇ ਸਭ ਨਾਸ਼ ਹੋ ਜਾਣਗੇ ਸਾਧ ਸੰਗ ਮਿਲ ਹਰ ਗੁਣ ਗਾਏ ਜਿਨ੍ਹਾਂ ਜਿਨ੍ਹਾਂ ਨੇ ਸ੍ਰੇਸ਼ਟ ਮਹਾਂਪੁਰਖਾਂ ਦੀ ਸੰਗਤ ਮਿਲ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਗਾਣਾ ਕੀਤਾ ਹੈ ਇਹ ਜਨਮ ਪਦਾਰਥ ਜੀਤਾ ਰੇ ਉਹਨਾਂ ਨੂੰ ਭਾਈ ਇਹ ਜਿਹੜਾ ਜਨਮ ਪਦਾਰਥ ਮਿਲਿਆ ਹੋਇਆ ਸੀ ਪਦਾਰਥ ਮਾਰਨ ਗਿਣਿਆ ਨਾਮ ਪਦਾਰਥ ਪ੍ਰੇਮ ਪਦਾਰਥ ਜਨਮ ਪਦਾਰਥ ਗਿਆਨ ਪਦਾਰਥ ਮੁਕਤ ਪਦਾਰਥ ਇਹ ਮਨੁੱਖਾ ਜਨਮ ਵੀ ਇੱਕ ਜਨਮ ਪਦਾਰਥ ਨੂੰ ਮਿਲਿਆ ਹੋਇਆ ਜਿਨ੍ਹਾਂ ਨੇ ਇਸ ਜਨਮ ਨੂੰ ਪਾ ਕੇ ਪਰਮੇਸ਼ੁਰ ਦਾ ਭਜਨ ਵੀ ਕੀਤਾ ਉਹਦੀ ਵਾਸਤਾ ਇਉਂ ਕਿ ਪਸ਼ੂ ਪ੍ਰੇਤ ਮੁਕਤ ਤੇ ਬੁਰੀ ਕਿਸੇ ਨਾ ਬੁੱਝੇ ਜਿਵੇਂ ਸ੍ਰੀ ਪਸ਼ੂਆਂ ਤੇ ਪ੍ਰੇਤਾਂ ਨਾਲ ਭੈੜੀ ਜੂਨ ਆ ਉਹਨਾਂ ਦੀ ਜਿਸ ਨੇ ਵਾਹਿਗੁਰੂ ਰਚਿਆ ਉਹਨੂੰ ਜੋ ਸਿਮਰਦੀ ਨੀ ਜਾਣਦੀ ਨੀ ਇਹ ਹੈ ਜਨਮ ਰੂਪੀ ਪਦਾਰਥ ਨੂੰ ਦਿੱਤਾ ਵਾਹਿਗੁਰੂ ਨੇ ਆਜ ਦੇ ਮਿਲਣ ਵਾਸਤੇ ਇਹੀ ਪ੍ਰਾਪਤ ਮਾਨਸ ਦੇਹ ਰਹੀ ਹੈ ਗੋਬਿੰਦ ਮਿਲ ਕੇ ਤੇਰੀ ਬਰੀ ਹੈ ਜਿਨ੍ਹਾਂ ਨੇ ਅਕਾਲ ਪੁਰਖ ਦੇ ਗੁਣਾਂ ਨੂੰ ਸਾਧ ਸੰਗਤ ਮਿਲ ਕੇ ਗਾਇਆ ਹੈ ਉਹਨਾਂ ਨੇ ਜਨਮ ਰੂਪੀ ਪਦਾਰਥ ਨੂੰ ਜਿੱਤ ਲਿਆ ਸਸਲਾ ਹੋ ਗਿਆ ਹੈ ਉਹਨਾਂ ਦਾ ਰਹਾਉ ਤ੍ਰੈ ਗੁਣ ਮਾਇਆ ਬ੍ਰਹਮ ਕੀਰਤਨੀ ਮਾਇਆ ਨੇ ਰਾਸ਼ੀ ਤਾਪਸੀ ਸਾਧਕੀ ਰਾਸ਼ੀ ਜਿਹੜੀ ਹੈ ਰਜੇ ਗੁਣ ਆਇਆ ਲੋਹ ਆਦਿਕ ਹੋਣੇ ਪਦਾਰਥਾਂ ਦੇ ਭੋਗਣ ਦੀ ਇੱਛਾ ਹੋਣੀ ਉਦਮ ਕਰਕੇ ਪਦਾਰਥਾਂ ਦੀ ਪ੍ਰਾਪਤੀ ਕਰਨੀ ਇਹ ਜਿਹੜਾ ਰਜੇ ਗੁਣ ਹੈ ਸਤੇ ਗੁਣ ਕਰਕੇ ਰਿੰਦੀਆਂ ਸਿੱਧੀਆਂ ਦੀ ਇੱਛਾ ਹੋਣੀ ਨਿਮਰਤਾ ਰੱਖ ਕੇ ਆਪਦੀ ਵਡਿਆਈ ਦੀ ਭੁੱਖ ਰੱਖਣੀ ਅਤੇ ਇਸ ਪ੍ਰਕਾਰ ਦੀ ਜਿਹੜਾ ਸਤੇ ਗੁਣ ਹੈ ਅਤੇ ਇਸੇ ਪ੍ਰਕਾਰ ਤੋਂ ਗੁਣ ਕਿਸੇ ਨੂੰ ਘੂਰਨਾ ਅਤੇ ਭੁੱਖੇ ਤਿਹਾਏ ਰਹਿਣਾ ਇਤਿਹਾਸਿਕ ਤਮੋ ਗੁਣ ਜਿਹੜਾ ਹੈ ਜਾਂ ਬਾਹਲਾ ਖਾਣਾ ਬਾਹਲਾ ਸੌਣਾ ਜਾਂ ਉੱਕਾ ਹੀ ਜਾਗਦੇ ਰਹਿਣਾ ਇਹ ਤਿੰਨ ਗੁਣ ਰੂਪ ਜਿਹੜੀ ਮਾਇਆ ਹੈ ਇਹ ਬ੍ਰਹਮ ਆਤਮਾ ਨੇ ਪ੍ਰਗਟ ਕੀਤੀ ਹੋਈ ਹੈ ਕਹੋ ਕਵਨ ਵਿਦ ਕਰੀਏ ਰੇ ਉਹ ਤੋਂ ਇਹ ਭਾਈ ਕਿਸ ਤਰੀਕੇ ਦੇ ਨਾਲ ਇਸ ਤੋਂ ਇਹ ਸਮੁੰਦਰ ਦੀ ਨਿਆਈ ਦੇਖਾ ਹੈ ਇਸ ਨੂੰ ਕਿਸ ਪ੍ਰਕਾਰ ਕਰਨਾ ਕਰੀਏ ਮੁਦਰੂ ਕੀ ਕਿਨਾਰੇ ਤੇ ਰੇ ਭਾਈ ਕਿਵੇਂ ਪਹੁੰਚੀਏ ਉਮਰ ਘੇਰ ਅਗਾਹ ਗਾਖਰੀ ਉਹਨਾਂ ਦਿਨਾਂ ਦੀ ਘੁੰਮਣ ਘੇਰੀ ਪਈ ਹੋਈ ਹੈ ਅਗਾਹ ਡੂੰਘੀ ਹੈ ਗਾਖੜੀ ਬੜੀ ਕਸ਼ਮ ਹੈ ਪਾਰ ਹੋਣੀ ਗੁਰੂ ਸਾਹਿਬ ਦੀ ਪਾਰ ਉਤਰੀ ਹੈ ਜੀ ਕਹਿੰਦੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਇਸ ਤੋਂ ਪਾਰ ਉਤਰੀ ਦਾ ਇਹ ਭਾਈ ਖੋਜ ਜੀ ਚਾਰ ਖੋਜਿਆ ਹੈ ਵੇਦਾਂ ਨੂੰ ਖੋਜਿਆ ਸ਼ਾਸਤਰਾਂ ਨੂੰ ਖੋਜਿਆ ਸਿਮਰਤੀਆਂ ਨੂੰ ਪ੍ਰਾਣਾਂ ਨੂੰ ਵਿਚਾਰ ਕੇ ਵੇਖਿਆ ਸਾਧ ਸੰਗਤ ਦੁਆਰਾ ਸਤ ਨਾਨਕ ਇਹ ਜਾਨਾ ਰੇ ਖੋਜਿਆ ਹੈ ਮਨ ਨੂੰ ਬਾਣੀ ਨੂੰ ਸਰੀਰ ਨੂੰ
ਅਤੇ ਵਿਚਾਰਿਆ ਹੈ ਆਪਣੇ ਅਨੁਭਵ ਦੁਆਰਾ ਤਤ ਸਿਧਾਂਤ ਅਸਲੀ। ਇਸ ਪ੍ਰਕਾਰ ਗੁਰੂ ਸਾਹਿਬ ਜੀ ਕਹਿੰਦੇ ਜਾਣਨਾ ਕੀਤਾ ਹੈ ਨਿਮਰਤ ਨਾਮ ਨਿਧਾਨ ਨਿਰਮੂਲਕ। ਜੋ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਇਹ ਅਮੋਲਕ ਖਜ਼ਾਨਾ ਹੈ, ਬੜਾ ਧਾਰਾ ਮੀਆਂ ਦਾ ਘਰ ਹੈ। ਮਨ ਮਾਨਕ ਪਤੀਆਂ ਜਿਨ੍ਹਾਂ ਦਾ ਮਨ ਸਾਹਿਬ ਸਿੰਘ ਜੀ ਸਿੱਧ ਹੋ ਗਿਆ ਹੈ, ਮਣੀਆਂ ਦੀ ਨਿਆਈ ਧਰਤੀ ਹੈ ਜਿਨ੍ਹਾਂ ਦੇ ਕੋਲੇ, ਸ਼ਰਮਨ ਮੰਨਣ ਵਿਆਸਨ ਰੂਪੀ ਮਾਨਕ ਹੈ, ਉਨ੍ਹਾਂ ਦਾ ਮਨ ਮਾਨਕ ਵਰਗਾ ਸਿੱਧ ਹੋ ਕੇ ਪਤੀਜ ਗਿਆ ਹੈ ਵਾਹਿਗੁਰੂ ਚ ਪਿਆਰੇ। ਮਨ ਸਿਰੋਮਣੀ ਜੋ ਮਾਨਕ ਪਰਮੇਸ਼ੁਰ ਹੈ ਉਹਦਾ ਹਰ ਵਰਗ ਸੁਣਿਆ ਮੰਨਿਆ ਮਨ ਕੀਤਾ ਭਾਵ ਕਿਉਂ ਜਿਹੜਾ ਸਰਵਣ ਕਰਨਾ ਮੰਨਣ ਕਰਨਾ ਅਤੇ ਨਿਰਾਸਨ ਕਰਨਾ ਇਹਦੇ ਚ ਮਨ ਪਤੀਜ ਗਿਆ, ਉਹਨਾਂ ਦਾ ਮਾਨਕ ਵਰਗਾ ਸਿੱਧ ਹੋ ਗਿਆ ਹੈ ਭਾਈ। ਆਸਾ ਪਰਮੇਸ਼ੁਰ ਦੇ ਨਾਮ ਦੇ ਸਿਮਰਨ ਦੇ ਬਾਤਾਂ ਹਨ ਸਾਰੀਆਂ।